सत श्रीकाल दोस्तों, मैं गुरलाल सिंह मान तुहाडा फिर तो स्वागत करदा अचीवर्स अकैडमी दे यूट्यूब चैनल ते। दोस्तों तुसीं जानदे हो कि अजकल हरियाणा सरकार ने PGT पंजाबी दीआं पोस्टां कढ़ियां होईआं ने, जिन्हां दे फार्म भरे जा रहे आ। 9 अक्तूबर तक ये फार्म भरे जाने आ। आपां पहलियां 2 वीडियो दे विच PGT पंजाबी दा सिलेबस डिस्कस कीता ते कुछ होर गल्लां बातां कीतीआं। उन्हां वीडियोज ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੁਸੀਂ ਬਹੁਤ ਕਮੈਂਟ ਕੀਤੇ। ਤੁਹਾਡੇ ਕਮੈਂਟਸ ਦੇ ਵਿੱਚ ਬਹੁਤ ਵੱਡੀ ਡਿਮਾਂਡ ਸੀ ਕਿ ਜਲਦੀ ਤੋਂ ਜਲਦੀ ਬੈਚ ਸ਼ੁਰੂ ਕੀਤਾ ਜਾਵੇ, ਅਤੇ ਸਾਨੂੰ ਵੀ ਇਸ ਗੱਲ ਦੀ ਜਲਦੀ ਹੈ ਕਿਉਂਕਿ ਜਿਹੜਾ ਫਾਰਮ ਭਰੇ ਜਾ ਰਹੇ ਆ ਅਤੇ ਸੰਭਾਵਨਾ ਕਿ ਜਲਦੀ ਤੋਂ ਜਲਦੀ ਤੁਹਾਡਾ ਪੇਪਰ ਉਹ ਲੈ ਲਿਆ ਜਾਵੇਗਾ। ਇਸ ਕਰਕੇ ਕੋਸ਼ਿਸ਼ ਇਹੀ ਹੈ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਉਹ ਸਾਰਾ ਆਪਣੇ ਸਿਲੇਬਸ ਨੂੰ ਲੀਕ ਲਿਆ ਕੇ ਅਤੇ ਸਹੀ ਤਰੀਕੇ ਨਾਲ ਮੁਕੰਮਲ ਕਰ ਸਕੀਏ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ PGT ਪੰਜਾਬੀ ਦਾ ਹੁਣ ਬੈਚ ਰੈਗੂਲਰ 26 ਸਤੰਬਰ ਮੰਗਲਵਾਰ ਤੋਂ ਸ਼ੁਰੂ ਹੋ ਰਿਹਾ। ਇਹ ਬੈਚ ਇਸਦੀ ਲਾਈਵ ਜਿਹੜੀ ਕਲਾਸ ਹੈਗੀ ਆ ਉਹ ਰੋਜ਼ਾਨਾ 1:30 ਵਜੇ ਤੋਂ ਲੈ ਕੇ 2:30 ਵਜੇ ਦੁਪਹਿਰ ਤੱਕ ਲੱਗਿਆ ਕਰੇਗੀ। ਅਤੇ ਜਿਹੜੀ ਇਹ ਲਾਈਵ ਕਲਾਸ ਲੱਗਿਆ ਕਰੇਗੀ ਉਹ ਵਿਦਿਆਰਥੀਆਂ ਨੂੰ ਰਿਕਾਰਡਡ ਵੀ ਮਿਲਿਆ ਕਰੇਗੀ। ਉਸ ਰਿਕਾਰਡਿੰਗ ਨੂੰ ਉਹ 1 ਵਾਰ 2 ਵਾਰ ਜਿੰਨੇ ਵਾਰ ਚਾਹੁਣ ਉਨੇ ਵਾਰ ਦੇਖ ਸਕਦੇ ਆ। ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਇਹ ਜਿਹੜਾ ਬੈਚ ਦੇ ਵਿੱਚ ਐਨਰੋਲ ਹੋਣਗੇ ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਾਂਗੇ। ਉਹਨਾਂ ਨੂੰ PDFs, ਉਹਨਾਂ ਨੂੰ ਕੰਟੈਂਟ ਜਿਹੜਾ ਉਹ ਸਮੇਂ ਸਮੇਂ ਤੇ ਮਿਲਦਾ ਰਹੂਗਾ। ਉਹਨਾਂ ਦੇ ਸਵਾਲ, ਉਹਨਾਂ ਦੇ ਜਿਹੜੇ ਕਹਿ ਲਈਏ ਉਹਨਾਂ ਦੀ ਇਨਕੁਆਇਰੀ ਜਾਂ ਉਹਨਾਂ ਦੇ ਸ਼ੰਕੇ ਉਹ ਲਾਈਵ ਕਲਾਸਾਂ ਦੇ ਵਿੱਚ ਦੂਰ ਕਰਾਂਗੇ। ਅਤੇ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਇਹ ਵੀ ਪਲੈਨ ਕਰਾਂਗੇ ਕਿ ਕਿਹੜੇ ਕਿਹੜੇ ਸਬਜੈਕਟ ਤੁਹਾਡੇ ਪਕੜ ਦੇ ਵਿੱਚ ਹੈਗੇ ਆ, ਕਿਹੜੇ ਕਿਹੜੇ ਸਬਜੈਕਟਾਂ 'ਤੇ ਜ਼ਿਆਦਾ ਮਿਹਨਤ ਦੀ ਲੋੜ ਆ, ਤਾਂ ਕਿ ਤੁਹਾਡੇ ਹਿਸਾਬ ਦੇ ਨਾਲ ਤੁਹਾਡੀ ਡਿਮਾਂਡ ਦੇ ਮੁਤਾਬਕ ਆਪਾਂ ਜਿਹੜਾ ਇਹ ਸਿਲੇਬਸ ਹੈ ਚੰਗੀ ਤਰ੍ਹਾਂ ਮੁਕੰਮਲ ਕਰ ਸਕੀਏ। ਅਤੇ ਇਸ ਕਰਕੇ ਮੈਂ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਹਰਿਆਣੇ ਦੇ ਵਿੱਚ ਪੰਜਾਬੀ ਮਾਸਟਰ ਲੱਗੀਏ ਤਾਂ ਜਲਦੀ ਤੋਂ ਜਲਦੀ ਤੁਸੀਂ ਅਚੀਵਰਸ ਅਕੈਡਮੀ ਪਾਣੀਪਤ ਦਾ ਪੰਜਾਬੀ PGT ਮਾਸਟਰ ਕੇਡਰ ਦਾ PGT ਜਿਹੜਾ ਸਕਰੀਨਿੰਗ ਦਾ ਟੈਸਟ ਹੈਗਾ ਉਹਨੂੰ ਕੁਆਲੀਫਾਈ ਕਰਨ ਦੇ ਲਈ ਤੁਸੀਂ ਇਹ ਬੈਚ ਲਾਜ਼ਮੀ ਖਰੀਦੋ। ਤੁਸੀਂ ਇਹ ਬੈਚ ਨੂੰ ਖਰੀਦਣ ਦੇ ਲਈ ਅਚੀਵਰਸ ਅਕੈਡਮੀ ਦਾ ਜਿਹੜਾ ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਲਓ ਅਤੇ ਆਪਣਾ ਅਕਾਊਂਟ ਬਣਾ ਕੇ ਤਾਂ ਤੁਸੀਂ ਉੱਥੇ PGT ਪੰਜਾਬੀ ਸਕਰੀਨਿੰਗ ਲੱਭ ਕੇ ਉਸ ਬੈਚ ਨੂੰ ਤੁਸੀਂ ਜਿਹੜਾ ਕਹਿ ਲਈਏ ਜੁਆਇਨ ਕਰ ਸਕਦੇ ਹੋ। ਬਹੁਤ ਸਾਰੇ ਵਿਦਿਆਰਥੀ ਜਿਹੜੇ ਉਹ ਆਲਰੇਡੀ ਜੁਆਇਨ ਕਰ ਚੁੱਕੇ ਆ ਅਤੇ ਉਹ ਵਿਦਿਆਰਥੀ ਮੈਸੇਜ ਕਰਦੇ ਪਏ ਆ ਕਿ ਸਰ ਜਲਦੀ ਬੈਚ ਸ਼ੁਰੂ ਕਰੋ। ਤਾਂ ਮੈਂ ਇੱਕ ਵਾਰੀ ਫਿਰ ਤੋਂ ਦੱਸਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਤੁਸੀਂ ਸਾਰੇ ਆ ਜਾਓ। ਅਸੀਂ ਜਿਹੜਾ ਇਹ ਬੈਚ ਮੰਗਲਵਾਰ 26 ਸਤੰਬਰ ਤੋਂ ਲਗਾਤਾਰ ਸ਼ੁਰੂ ਕਰ ਰਹੇ ਹਾਂ। ਇਹ ਕਲਾਸ ਜਿਹੜੀ ਹੈਗੀ ਉਹ 1:30 ਤੋਂ ਲੈ ਕੇ 2:30 ਵਜੇ ਤੱਕ ਰੋਜ਼ਾਨਾ ਲੱਗਿਆ ਕਰੇਗੀ ਅਤੇ ਰਿਕਾਰਡਡ ਕਲਾਸ ਵੀ ਮਿਲੇਗੀ। ਤੁਹਾਡੀ ਹਰ ਇੱਕ ਇਨਕੁਆਇਰੀ ਨੂੰ ਡੀਲ ਕੀਤਾ ਜਾਊਗਾ, ਤੁਹਾਡੇ ਹਰ ਸਵਾਲ ਲਏ ਜਾਣਗੇ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਸਮਝੀਆਂ ਜਾਣਗੀਆਂ ਅਤੇ ਤੁਹਾਡੇ ਟੈਸਟ ਵੀ ਜਿਹੜੇ ਨੇ ਉਹ ਰੈਗੂਲਰ ਲਏ ਜਾਣਗੇ। ਟੈਸਟ ਕਿੱਦਾਂ ਲਿਆ ਜਾਊਗਾ ਉਹਦਾ ਆਪਾਂ ਮੋਡ ਜਿਹੜਾ ਉਹ ਡਿਸਾਈਡ ਕਰ ਦਾਂਗੇ। ਮੈਂ ਤੁਹਾਡੇ ਨਾਲ ਸ਼ੋਅਰ ਕਰਦਾ, ਤੁਹਾਨੂੰ ਯਕੀਨ ਦਿਵਾਉਣਾ ਕਿਉਂਕਿ ਮੇਰਾ ਤਕਰੀਬਨ ਕਈ ਸਾਲਾਂ ਦਾ ਪਿਛਲੇ 6-7 ਸਾਲਾਂ ਦਾ ਤਜਰਬਾ ਹੈਗਾ ਇਸ ਫੀਲਡ ਦੇ ਵਿੱਚ ਪੰਜਾਬੀ ਵਿਸ਼ਾ ਪੜ੍ਹਾਉਣ ਦਾ, ਕਿ ਜੇ ਤੁਸੀਂ ਮੇਰੇ ਦੱਸੇ ਮੁਤਾਬਕ ਮਿਹਨਤ ਕਰੋਗੇ, ਰੋਜ਼ਾਨਾ ਪੜ੍ਹੋਗੇ ਤਾਂ ਤੁਹਾਨੂੰ ਕੋਈ ਵੀ ਇਹ ਟੈਸਟ ਕਲੀਅਰ ਕਰਨ ਤੋਂ ਰੋਕ ਨਹੀਂ ਸਕਦਾ। 50 ਦੇ ਵਿੱਚੋਂ 48, 49, 50 ਨੰਬਰ ਤੁਹਾਡੇ ਪੱਕੇ ਹੋਣਗੇ, ਠੀਕ ਆ, ਪੱਕੇ ਹੋਣਗੇ। ਤੁਹਾਨੂੰ ਦੂਸਰੇ ਜਿਹੜੇ ਨੰਬਰ ਹੈਗੇ 50 ਦੇ ਤੋਂ ਤੁਹਾਨੂੰ ਉਹ 'ਤੇ ਜ਼ਿਆਦਾ ਫੋਕਸ ਕਰਨਾ ਪਊਗਾ, ਪੰਜਾਬੀ ਦਾ ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਕਰਕੇ ਜਲਦੀ ਤੋਂ ਜਲਦੀ ਜਿਹੜੇ ਉਹ ਤੁਸੀਂ ਇਹ ਇਨਰੋਲ ਕਰੋ ਕੋਰਸ ਦੇ ਵਿੱਚ ਅਤੇ ਤੁਸੀਂ ਇਹਨਾਂ ਵੀਡੀਓ ਦਾ ਵੱਧ ਤੋਂ ਵੱਧ ਫਾਇਦਾ ਲਓ, ਕਿਉਂਕਿ ਇਹ ਪੋਸਟਾਂ ਦੇਖੋ ਵਿਦਿਆਰਥੀ ਦੋਸਤੋ ਕਾਫੀ ਦੇਰ ਬਾਅਦ ਆਈਆਂ ਨੇ ਅਤੇ ਕਦੋਂ ਇਹ ਇਸ ਤੋਂ ਬਾਅਦ ਪੋਸਟਾਂ ਆਉਣ ਜਾਂ ਨਾ ਆਉਣ ਤਾਂ ਫਿਰ ਉਹਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ ਹੁੰਦਾ। ਇਸ ਕਰਕੇ ਸੁਨਹਿਰੀ ਮੌਕਾ ਤੁਹਾਡੇ ਲਈ, ਜਲਦੀ ਤੋਂ ਜਲਦੀ ਜਿਹੜਾ ਤੁਸੀਂ ਉਹ ਕੋਰਸ ਜੁਆਇਨ ਕਰੋ ਅਤੇ ਜਿਹੜੀਆਂ ਰੈਗੂਲਰ ਕਲਾਸਾਂ ਹੈਗੀਆਂ ਉਹਨਾਂ ਦੇ ਵਿੱਚ ਤੁਸੀਂ ਸ਼ਾਮਿਲ ਹੋਵੋ। ਇਸ ਤੋਂ ਬਾਅਦ ਮੈਂ ਜਦ ਵੀ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਸ ਪੜ੍ਹੇ ਤਾਂ ਬਹੁਤੇ ਵਿਦਿਆਰਥੀਆਂ ਦੀ ਇਹੀ ਡਿਮਾਂਡ ਸੀ ਕਿ ਸਰ ਜੋ ਪੰਜਾਬੀ ਸਾਹਿਤ ਦਾ ਇਤਿਹਾਸ ਹੈ ਸਾਡੇ ਸਿਲੇਬਸ ਦੇ ਵਿੱਚ, ਉਹਦੇ ਵਿੱਚ ਕੀ ਕੁਝ ਹੋਊਗਾ, ਉਹਦੇ ਵਿੱਚ ਕਿਹੜੇ ਕਿਹੜੇ ਅਸੀਂ ਕਵੀ ਪੜ੍ਹਾਂਗੇ, ਕਿਹੜੇ ਕਿਹੜੇ ਕਿੱਸੇ ਪੜ੍ਹਾਂਗੇ, ਕਿਹੜੇ ਕਿਹੜੇ ਸੂਫੀ ਕਵੀ ਪੜ੍ਹਾਂਗੇ, ਕਿਹੜੀਆਂ ਵਾਰਾਂ ਪੜ੍ਹਾਂਗੇ, ਕਿਹੜੀਆਂ ਕਵਿਤਾਵਾਂ, ਨਾਵਲ, ਨਾਟਕ ਕੀ ਕੁਝ ਪੜ੍ਹਾਂਗੇ, ਜਾਂ ਪੰਜਾਬੀ ਸਾਹਿਤ ਦਾ ਇਤਿਹਾਸ ਹੈ ਕੀ ਆ,
ਉਹਦੀ ਹਾਇਰਾਰਕੀ ਕੀ ਹੈ, ਉਹਦੀ ਵੰਡ ਕਿਵੇਂ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਸੀ। ਕਿਉਂਕਿ ਵਿਆਕਰਨ ਬਾਰੇ ਤਾਂ ਅਸੀਂ ਆਲਰੇਡੀ ਜਿਹੜੀ ਵੀਡੀਓ ਬਣਾ ਚੁੱਕੇ ਹਾਂ, ਤਾਂ ਮੈਂ ਉਹਨਾਂ ਵਿਦਿਆਰਥੀਆਂ ਦੀ ਡਿਮਾਂਡ 'ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹਦੇ ਵਿੱਚ ਅਸੀਂ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਜਿਹੜੇ ਕੁਝ ਅਹਿਮ ਨੁਕਤੇ ਉਹਨਾਂ ਬਾਰੇ ਚਰਚਾ ਕਰਾਂਗੇ। ਵਿਦਿਆਰਥੀ, ਪਹਿਲਾਂ ਤਾਂ ਜਿਹੜਾ ਸਵਾਲ ਆ ਨਾ ਉਹ ਇਹੀ ਪੈਦਾ ਹੁੰਦਾ ਕਿ ਪੰਜਾਬੀ ਸਾਹਿਤ ਕੀ ਹੈ, ਅਤੇ ਜਾਂ ਕਹਿ ਲਈਏ ਕਿ ਪੰਜਾਬੀ ਸਾਹਿਤ ਦਾ ਜੇ ਇਤਿਹਾਸ ਹੈ ਤਾਂ ਮਤਲਬ ਕੀ ਹੈ। ਪੰਜਾਬੀ ਸਾਹਿਤ ਬਾਰੇ ਮੈਂ ਦੇਖੋ ਇਹਨੂੰ ਇੱਕ ਪਰਿਭਾਸ਼ਾ 'ਚ ਤਾਂ ਬੰਨਣਾ ਕਾਫੀ ਮੁਸ਼ਕਲ ਕੰਮ ਹੈ, ਪਰ ਜੇ ਮੈਂ ਕਹਿਣਾ ਹੋਵੇ ਤਾਂ ਸਾਹਿਤ ਉਹ ਚੀਜ਼ ਹੈ ਜਿਹਦੇ ਵਿੱਚ ਤੁਹਾਡੀਆਂ ਸੰਵੇਦਨਾਵਾਂ ਸ਼ਾਮਿਲ ਹੁੰਦੀਆਂ, ਸੰਵੇਦਨਾ ਭਰਪੂਰ ਜਿਹੜੀ ਲਿਖਤ ਹੁੰਦੀ ਹੈ, ਹਿਊਮਨ ਇਮੋਸ਼ਨਸ ਜਦੋਂ ਕਿਸੇ ਲਿਖਤ ਵਿੱਚ ਸ਼ਾਮਿਲ ਹੁੰਦੇ ਆ, ਅਤੇ ਜਿਨ੍ਹਾਂ ਦਾ ਉਦੇਸ਼ ਕਿਸੇ ਚੰਗੇ ਸੰਦੇਸ਼ ਨੂੰ ਦੇਣਾ ਹੁੰਦਾ, ਮਨੁੱਖਤਾ ਦੀ ਭਲਾਈ ਦੇ ਲਈ ਗੱਲਾਂ ਕਰਨਾ ਹੁੰਦਾ, ਉਹਨੂੰ ਅਸੀਂ ਸਾਹਿਤ ਕਹਿ ਸਕਦੇ ਹਾਂ। ਅਤੇ ਦੂਸਰੀ ਗੱਲ, ਜਦੋਂ ਅਸੀਂ ਸਾਹਿਤ ਦੇ ਇਤਿਹਾਸ ਦੀ ਚਰਚਾ ਕਰਦੇ ਹਾਂ ਤਾਂ ਸਾਡੇ ਪੰਜਾਬੀ ਸਾਹਿਤ ਦਾ ਇਤਿਹਾਸ ਜਿਹੜਾ ਹੈਗਾ ਉਹ, ਜੇ ਅਸੀਂ ਸਾਡੇ ਇਤਿਹਾਸਕਾਰਾਂ ਦੇ ਮੁਤਾਬਕ, ਉਹਨਾਂ ਦੀਆਂ ਖੋਜਾਂ ਦੇ ਮੁਤਾਬਕ ਦੇਖੀਏ ਤਾਂ ਉਹ ਨਾਥ ਯੋਗੀਆਂ ਤੋਂ ਸ਼ੁਰੂ ਹੁੰਦਾ। ਜਿੱਦਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਨਾਥ ਯੋਗੀ ਸਾਹਿਤ ਆ ਜਿਹੜਾ ਉਹ 809 ਤੋਂ ਲੈ ਕੇ 849 ਤੱਕ ਇੱਕ ਬੰਦਾ ਹੋਇਆ ਗੋਰਖ ਨਾਥ, ਜਿਹਨੂੰ ਪਹਿਲਾ ਨਾਥ ਯੋਗੀ ਮੰਨਿਆ ਜਾਂਦਾ। ਅਕਸਰ ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਣਾ ਕਿ ਪੰਜਾਬੀ ਸਾਹਿਤ ਦਾ ਆਰੰਭ ਜਿਹੜਾ ਉਹ ਸੂਫੀ ਕਾਲ ਤੋਂ ਹੁੰਦਾ ਜਾਂ ਬਾਬਾ ਫਰੀਦ ਤੋਂ ਹੁੰਦਾ, ਇਹ ਪੁਰਾਣੀ ਖੋਜ, ਉਸ ਤੋਂ ਬਾਅਦ ਜਿਹੜੀਆਂ ਕਿਤਾਬਾਂ ਲਿਖੀਆਂ ਗਈਆਂ ਉਹਨਾਂ ਦੇ ਵਿੱਚ ਇਹ ਸਾਬਤ ਹੋ ਗਿਆ ਕਿ ਜਿਹੜਾ ਪੰਜਾਬੀ ਸਾਹਿਤ ਦਾ ਇਤਿਹਾਸ ਆ ਉਹ ਨਾਥ ਯੋਗੀਆਂ ਤੋਂ ਸ਼ੁਰੂ ਹੁੰਦਾ, ਤਾਂ ਲਗਭਗ ਪੰਜਾਬੀ ਸਾਹਿਤ ਆ ਜਿਹੜਾ ਉਹ 8ਵੀਂ 9ਵੀਂ ਸਦੀ ਤੋਂ ਸ਼ੁਰੂ ਹੋ ਜਾਂਦਾ। ਇਹ ਨਾਥ ਯੋਗੀਆਂ ਦੀ ਪਰੰਪਰਾ ਜਿਹੜੀ ਹੈਗੀ ਆ ਉਹ ਤਕਰੀਬਨ 3-4 ਸਦੀਆਂ ਚੱਲਦੀ ਆ। ਉਸ ਤੋਂ ਬਾਅਦ ਫਿਰ ਭਗਤੀ ਸਾਹਿਤ ਆਉਂਦਾ, ਭਗਤੀ ਸਾਹਿਤ ਤੋਂ ਪਹਿਲਾਂ ਜਿਹੜਾ ਸੂਫੀ ਕਾਵ ਆਉਂਦਾ, ਸੂਫੀ ਕਾਵ ਸਾਡਾ ਉਹ ਸ਼ੁਰੂ ਹੁੰਦਾ ਬਾਬਾ ਫਰੀਦ ਸ਼ਕਰਗੰਜ ਦੇ ਸੂਫੀ ਕਾਵ ਦੇ ਨਾਲ, ਜਿਹੜੇ ਪਹਿਲੇ ਸਾਡੇ ਸੂਫੀ ਕਵੀ ਨੇ। ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਸੂਫੀ ਕਾਵਧਾਰਾ ਜਿਹੜੀ ਹੈਗੀ ਆ ਉਹ ਬਾਬਾ ਫਰੀਦ, ਮਤਲਬ ਕਿ ਪੰਜਾਬੀ ਸੂਫੀ ਕਾਵਧਾਰਾ ਬਾਬਾ ਫਰੀਦ ਤੋਂ ਸ਼ੁਰੂ ਹੋ ਜਾਂਦੀ, ਜਿਨ੍ਹਾਂ ਦਾ ਸਮਾਂ ਹੈਗਾ 1173 ਤੋਂ 1266। ਇਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਜਿਹੜੇ ਸੂਫੀ ਕਾਵ ਦੇ ਵਿੱਚ ਅੱਗੇ ਜਿਹੜੇ ਸੂਫੀ ਕਵੀ ਆਉਂਦੇ ਆ, ਜਿਨ੍ਹਾਂ ਦੇ ਵਿੱਚ ਬੁੱਲੇ ਸ਼ਾਹ, ਅਲੀ ਹੈਦਰ, ਫਰਦ ਫਕੀਰ, ਵਜੀਦ, ਇਹ ਆਉਂਦੇ ਨੇ। ਫਿਰ ਇਹਦੇ ਨਾਲ ਹੀ ਭਗਤੀ ਸਾਹਿਤ ਸਾਡਾ ਹੈਗਾ, ਅਤੇ ਕਿਉਂਕਿ ਭਗਤੀ ਸਾਹਿਤ ਦੀ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਗੁਰਮਤਿ ਕਾਵਿ ਦੇ ਵਿੱਚ ਹੀ ਗੱਲ ਕਰਦੇ ਹਾਂ, ਅਤੇ ਗੁਰਮਤਿ ਕਾਵਿ, ਵਿਦਿਆਰਥੀ, ਉਹ ਮੱਧਕਾਲੀ ਪੰਜਾਬੀ ਸਾਹਿਤ ਦੀ ਸਭ ਤੋਂ ਸ਼੍ਰੋਮਣੀ ਜਿਹੜੀ ਧਾਰਾ ਮੰਨੀ ਜਾਂਦੀ ਹੈ। ਕਿਉਂਕਿ ਸਾਡੇ ਪੰਜਾਬੀ ਕਲਚਰ ਦੇ, ਪੰਜਾਬੀ ਸੱਭਿਆਚਾਰ ਦੇ ਜਿਹੜੇ ਨਕਸ਼ ਨੇ, ਜਿਹੜਾ ਸਾਡਾ ਸੁਭਾਅ ਹੈ, ਸਾਡੀਆਂ ਪਰੰਪਰਾਵਾਂ ਨੇ, ਉਹਨੂੰ ਜੇ ਕਹਿ ਲਈਏ ਕਿ ਸੰਚਾਲਿਤ ਕੀਤਾ, ਉਹਨਾਂ ਪਰੰਪਰਾ ਦਾ ਨਿਰਮਾਣ ਕੀਤਾ, ਤਾਂ ਉਹਦੇ ਵਿੱਚ ਗੁਰਮਤਿ ਕਾਵਿ ਅਤੇ ਗੁਰੂ ਪਰੰਪਰਾ ਦਾ ਬਹੁਤ ਵੱਡਾ ਯੋਗਦਾਨ। ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਗੁਰੂ ਪਰੰਪਰਾ ਤੋਂ ਬਿਨਾਂ ਸਮਝਣਾ ਜਿਹੜਾ ਉਹ ਕਾਫੀ ਮੁਸ਼ਕਲ ਹੈ। ਗੁਰੂ ਪਰੰਪਰਾ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ, ਅਤੇ ਇਸੇ ਤਰ੍ਹਾਂ ਫਿਰ ਜਦੋਂ ਅਸੀਂ ਕਿੱਸਿਆਂ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਸਾਡਾ ਜਿਹੜਾ ਪਹਿਲਾ ਕਿੱਸਾਕਾਰ ਹੈ ਉਹ ਹੈਗਾ ਦਮੋਦਰ। ਦਮੋਦਰ ਪੰਜਾਬੀ ਦਾ ਪਹਿਲਾ ਕਿੱਸਾਕਾਰ ਹੈ ਜਿਹਨੇ ਪੰਜਾਬੀ ਦਾ ਕਿੱਸਾ ਜਿਹੜਾ ਹੈਗਾ ਉਹ ਆਰੰਭਿਆ, ਅਤੇ ਪਹਿਲੀ ਵਾਰੀ ਹੀਰ ਦਾ ਕਿੱਸਾ ਲਿਖਿਆ, ਅਤੇ ਲਿਖਿਆ ਵੀ ਸੁਖਾਂਤ ਰੂਪ ਦੇ ਵਿੱਚ। ਉਸ ਤੋਂ ਬਾਅਦ ਸਾਡਾ ਅਗਲਾ ਜਿਹੜਾ ਕਿੱਸਾ ਕਵੀ ਆਉਂਦਾ ਹੈਗਾ ਉਹ ਹੈਗਾ ਪੀਲੂ, ਜਿਹਨੇ ਲਿਖਿਆ ਮਿਰਜ਼ਾ ਸਾਹਿਬਾ, ਦੁਖਾਂਤ ਦੇ ਵਿੱਚ ਲਿਖਿਆ। ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਣ ਵਾਲਾ ਇਹ ਬੰਦਾ ਪਹਿਲਾ ਬੰਦਾ ਜਿਹਨੇ ਪਹਿਲੀ ਵਾਰੀ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਿਆ ਅਤੇ ਪਹਿਲੀ ਵਾਰੀ ਦੁਖਾਂਤ ਦੇ ਵਿੱਚ ਲਿਖਿਆ। ਹਾਲਾਂਕਿ ਮਿਰਜ਼ਾ ਸਾਹਿਬਾ ਦਾ ਕਿੱਸਾ ਜਿਨ੍ਹਾਂ ਨੇ ਵੀ ਲਿਖਿਆ ਉਹ ਦੁਖਾਂਤ ਦੇ ਵਿੱਚ ਹੀ ਲਿਖਿਆ, ਸੱਦ ਕਾਵ ਰੂਪ ਦੇ ਵਿੱਚ ਲਿਖਿਆ ਪੀਲੂ ਨੇ। ਦਮੋਦਰ ਨੇ ਜਿਹੜਾ ਹੀਰ ਦਾ ਕਿੱਸਾ ਉਹ ਦਵਈਏ ਦੇ ਵਿੱਚ ਲਿਖਿਆ। ਉਸ ਤੋਂ ਬਾਅਦ ਸਾਡੇ ਕੋਲ ਹਾਫਿਜ਼ ਬਰਖਰਦਾਰ ਆਉਂਦਾ, ਜਿਹਨੇ ਮਿਰਜ਼ਾ ਸਾਹਿਬਾ ਵੀ ਲਿਖਿਆ, ਜਿਹਨੇ ਸੱਸੀ ਵੀ ਲਿਖੀ। ਉਸ ਤੋਂ ਬਾਅਦ ਸਾਡੇ ਕੋਲ ਵਾਰਿਸ ਸ਼ਾਹ ਆਉਂਦਾ, ਜਿਹਦੀ ਹੀਰ ਦੇ ਚਰਚੇ ਘਰ ਘਰ ਹੋਏ। ਠੀਕ ਹੈ, ਵਾਰਿਸ ਸ਼ਾਹ ਨੇ ਐਸੀ ਹੀਰ ਰਚੀ ਕਿ ਪੂਰੇ ਜੱਗ ਦੇ ਵਿੱਚ ਬਿਰਹਾ ਦੀ ਮੁਆਤੀ ਲਾ ਦਿੱਤੀ। ਠੀਕ ਹੈ, ਮਤਲਬ ਕਿ ਵਾਰਿਸ ਦੀ ਹੀਰ ਨੂੰ ਜੋ ਮਾਣ ਪ੍ਰਾਪਤ ਹੈਗਾ ਮੱਧਕਾਲ ਦੇ ਵਿੱਚ ਕਿੱਸਿਆਂ ਦੇ ਵਿੱਚ, ਉਹ ਕਿਸੇ ਵੀ ਟੈਸਟ ਨੂੰ ਪ੍ਰਾਪਤ ਨਹੀਂ ਹੈ। ਉਸ ਤੋਂ ਬਾਅਦ ਸਾਡੇ ਕੋਲ ਹਾਸ਼ਮ ਸ਼ਾਹ ਆਉਂਦਾ, ਜਿਹਨੇ ਸੱਸੀ ਲਿਖੀ। ਫਿਰ ਜਦੋਂ ਅਸੀਂ ਗੱਲ ਕਰਦੇ ਹਾਂ ਵਾਰਾਂ ਦੀ, ਵਾਰ ਪਰੰਪਰਾ ਜਿਹੜੀ ਸਾਡੀ ਵੀਰ ਕਾਵਧਾਰ ਆ ਗਈ, ਸਾਡੇ ਸਿਲੇਬਸ ਦਾ ਵੀ ਹਿੱਸਾ ਹੈਗਾ ਵਾਰ ਕਾਵ। ਉਹਦੇ ਵਿੱਚ ਅਸੀਂ ਤਾਂ ਪਹਿਲਾਂ ਤਾਂ ਗੁਰੂ ਜੀ ਨੇ ਗੁਰਮਤਿ ਕਾਲ ਦੀਆਂ ਵਾਰਾਂ ਹੈਗੀਆਂ ਉਹਨਾਂ ਬਾਰੇ ਗੱਲਾਂ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਨੇ, 3 ਵਾਰਾਂ ਨੇ, ਅਮਰਦਾਸ ਜੀ ਦੀਆਂ 4 ਵਾਰਾਂ ਨੇ,
गुरु रामदास जी दियां 8 वारां ने, गुरु अर्जन देव जी दियां 6 वारां ने, फिर सत्ते बलवंड की वार आ, फिर भाई गुरदास दियां 39 वारां ने, फिर गुरु गोबिंद सिंह जी की वार है जिन्हों वार श्री भगौती जी की कहा जाता, जां असी चंडी की वार भी कह दें, ठीक है। फिर उस तो बाद हाफिज वरखड़दार ने भी 12 लिखिया, फिर उस तो बाद एक नजाबत की वार है जिन्हों नादर शाह की वार कहा जाता, तो होर बहुत सारिया वारा है। इन सारे बारे असी जो है वह डिटेल गलत करा कि कवि केड़ा लेखक कदों होया, समकाली कौन सी, कि गुरु नानक देव जी का समकाली कौन सी, जेड़े शाह सैन सूफी कवि ने कि वह गुरु अर्जन देव के समकाली सी, गुरु रामदास के समकाली सी, जे दमोदर ने किस्सा लिखा तो पीलू के किस्से नालों की फर्क है, जे दमोदर ने दवइये दे विच किस्सा लिखा तद उस किस्से दे बंद किन्ने ने, कि दमोदर दे दवइये दे 990 बंद ने, जां 961 बंद ने, जां 963 बंद ने, जां उह किस्सा किवें साडे कोलों आया। जिहड़ी आरसी टैंपल की किताब हैगी आ, ठीक है, फोक लेजेंड्स ऑफ पंजाब, उहदे विच सारे दे सारे किस्से जिहड़े उह इकट्ठे करके लिखे, उदू बाद हौली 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 उह साडे तक पहुंचे ते साडे अध्ययन दा हिस्सा बणे। ਤਾਂ ਮੱਧ ਕਾਲ ਦੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਮੋਟੇ ਤੌਰ 'ਤੇ ਅਸੀਂ ਗੱਲ ਕਰਦੇ ਹਾਂ ਨਾਥ ਜੋਗੀ ਸਾਹਿਤ ਦੀ, ਉਸ ਤੋਂ ਬਾਅਦ ਸੂਫੀ ਕਾਵਿ ਦੀ, ਫਿਰ ਗੱਲ ਕਰਦੇ ਹਾਂ ਗੁਰਮਤਿ ਕਾਵਿ ਦੀ, ਨਾਲ ਹੀ ਅਸੀਂ ਗੱਲ ਕਰਦੇ ਹਾਂ ਕਿੱਸਾ ਕਾਵਿ ਦੀ, ਉਸ ਤੋਂ ਬਾਅਦ ਕਰਦੇ ਹਾਂ ਵੀਰ ਕਾਵਿ ਦੀ। ਅਤੇ ਮੱਧ ਕਾਲ ਦੇ ਵਿੱਚ ਅਖੀਰ 'ਤੇ ਜਿਹੜਾ ਇੱਕ ਹਿੱਸਾ ਰਹਿ ਜਾਂਦਾ ਜਿਹੜਾ ਹੈਗਾ ਵਾਰਤਕ ਦਾ ਹਿੱਸਾ, ਅਸੀਂ ਪਹਿਲੀ ਕਲਾਸ ਲਾਵਾਂਗੇ ਵਿਦਿਆਰਥੀਓ ਵਿਧੀਵਤ ਤੌਰ 'ਤੇ, ਜਦੋਂ ਅਸੀਂ ਕੱਲ੍ਹ ਤੋਂ ਕਲਾਸ ਸ਼ੁਰੂ ਕਰਾਂਗੇ ਤਾਂ ਅਸੀਂ ਸ਼ੁਰੂ ਕਰਾਂਗੇ ਕਿ ਸਾਹਿਤ ਦੇ ਰੂਪ ਕਿਹੜੇ ਕਿਹੜੇ ਹੁੰਦੇ ਨੇ, ਠੀਕ ਹੈ, ਗਜ਼ਲ ਕੀ ਹੁੰਦੀ ਹੈ, ਰਬਾਈ ਕੀ ਹੁੰਦੀ ਹੈ, ਜਾਂ ਕਹਿ ਲਈਏ ਵਾਰਤਕ ਕੀ ਹੁੰਦੀ ਹੈ, ਗਲਪ ਕੀ ਹੁੰਦਾ, ਨਾਵਲ ਕੀ ਹੁੰਦਾ, ਬਾਣੀ ਦੇ ਕਿਹੜੇ ਕਿਹੜੇ ਰੂਪ ਨੇ, ਠੀਕ ਹੈ, ਇਸੇ ਤਰ੍ਹਾਂ ਪਦ ਕੀ ਹੁੰਦਾ, ਗਦ ਕੀ ਹੁੰਦਾ, ਪੂਰੀ ਡਿਟੇਲ 'ਚ ਗੱਲ ਕਰਾਂਗੇ। ਹੁਣ ਮੈਂ ਗੱਲ ਕਰ ਰਿਹਾ ਸੀ ਮੱਧ ਕਾਲ ਦੀ, ਤਾਂ ਮੱਧ ਕਾਲ ਦੇ ਵਿੱਚ ਇੱਕ ਆਖਰ ਤੇ ਵਿਧਾ ਆਉਂਦੀ ਆ ਜਿਹਨੂੰ ਅਸੀਂ ਕਹਿੰਦੇ ਮੱਧਕਾਲੀ ਵਾਰਤਕ, ਜਿਹੜੀ ਪੂਰੀ ਮੱਧਕਾਲੀ ਕਾਵਧਾਰਾ ਦੇ ਨਾਲੋਂ ਵਿਧਾ ਦੇ ਨਾਲੋਂ ਵੱਖਰੀ ਹੈ। ਕਿਉਂ? ਕਿਉਂਕਿ ਬਾਕੀ ਸਾਰਾ ਜਿੰਨਾ ਸਾਹਿਤ ਹੈਗਾ ਉਹ ਕਵਿਤਾ ਦੇ ਰੂਪ ਦੇ ਵਿੱਚ ਆ, ਪਰ ਜਿਹੜਾ ਵਾਰਤਕ ਦੇ ਵਿੱਚ ਜਿਹੜੀਆਂ ਸਾਖੀਆਂ ਨੇ, ਗੋਸ਼ਟਾਂ ਨੇ, ਪਰਮਾਰਥ ਨੇ, ਟੀਕੇ ਨੇ, ਇਹ ਸਾਰੀ ਵਾਰਤਕ ਨੇ, ਭਾਵ ਵਾਰਤਾ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਨੇ, ਠੀਕ ਹੈ, ਜਿਹਦੇ ਵਿੱਚ ਭਾਈ ਬਾਲੇ ਵਾਲੀ ਜਨਮ ਸਾਖੀ, ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਹੈ, ਠੀਕ ਹੈ, ਪੁਰਾਤਨ ਜਨਮ ਸਾਖੀ ਹੈ, ਬਹੁਤ ਸਾਰੀਆਂ ਗੋਸ਼ਟਾਂ ਨੇ, ਠੀਕ ਹੈ, ਅਜਿੱਤੇ ਰੰਧਾਵੇ ਦੀ ਗੋਸ਼ਟ ਹੈ, ਸਿੱਧ ਗੋਸ਼ਟ ਹੈ, ਪਰਮਾਰਥ ਨੇ, ਟੀਕੇ ਨੇ, ਕੀ ਹੁੰਦੇ ਨੇ, ਇਹਨਾਂ ਬਾਰੇ ਅਸੀਂ ਸਾਰੀ ਗੱਲਬਾਤ ਕਰਾਂਗੇ। ਇਹ ਸਾਡਾ ਮੱਧ ਕਾਲ ਦਾ ਇੱਕ ਮੋਟਾ ਜਿਹਾ ਚਾਰਟ ਹੈ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਕਾਲ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਇਹਦੀ ਕਾਲ ਵੰਡ ਕਿਵੇਂ ਕਰੀ ਜਾਂਦੀ, ਇਹਨੂੰ ਕਿਵੇਂ ਵੰਡਿਆ ਜਾਂਦਾ ਕਿ ਜੀ ਇਹ ਮੱਧ ਕਾਲ ਦਾ ਸਾਹਿਤ ਹੈ, ਇਹ ਆਧੁਨਿਕ ਕਾਲ ਦਾ ਸਾਹਿਤ ਆ, ਇਹ ਕਿਵੇਂ ਤੈਅ ਕੀਤਾ ਜਾਂਦਾ ਕਿ ਆਧੁਨਿਕ ਕਾਲ ਕਿੱਥੋਂ ਸ਼ੁਰੂ ਹੁੰਦਾ ਤੇ ਮੱਧ ਕਾਲ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਖਤਮ ਹੁੰਦਾ। ਤਾਂ ਇਹਦੇ ਲਈ ਬਹੁਤ ਸਾਰੇ ਜਿਹੜੇ ਸਾਡੇ ਸਾਹਿਤ ਇਤਿਹਾਸਕਾਰ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਨੇ, ਪਰ ਇੱਕ ਜਿਹੜੀ ਕਿਤਾਬ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਆ, ਬਹੁਤ ਹੀ ਔਥੈਂਟਿਕ ਮੰਨੀ ਜਾਂਦੀ ਹੈ, ਉਹ ਕਿਤਾਬ ਹੈਗੀ ਹੈ ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ, ਡਾਕਟਰ ਪਰਮਿੰਦਰ ਸਿੰਘ, ਕਿਰਪਾਲ ਸਿੰਘ ਕਸੇਲ ਤੇ ਗੋਬਿੰਦ ਸਿੰਘ ਲਾਂਬਾ, ਇਹਨਾਂ ਦੀ ਕਿਤਾਬ ਹੈਗੀ ਹੈ, ਕਾਫ਼ੀ ਮੋਟੀ ਕਿਤਾਬ ਹੈ, ਮਾਸਟਰ ਡਿਗਰੀ ਦੇ ਪੜ੍ਹਾਈ ਜਾਂਦੀ ਹੈ, ਸ਼ਾਇਦ ਤੁਸੀਂ ਵੀ ਉਹ ਕਿਤਾਬ ਦੇਖੀ ਪੜ੍ਹੀ ਹੋਣੀ ਹੈ। ਜਦੋਂ ਹੁਣ ਇਸ ਕਿਤਾਬ ਦੀ ਗੱਲ ਕਰੀ ਜਾਂਦੀ ਹੈ ਤਾਂ ਇਸ ਕਿਤਾਬ ਦੇ ਵਿੱਚ ਪੂਰੇ ਸਾਹਿਤ ਦੇ ਇਤਿਹਾਸ ਨੂੰ ਦੋ ਹੀ ਭਾਗਾਂ ਦੇ ਵਿੱਚ ਵੰਡ ਕੇ ਸਮਝਿਆ ਜਾਂਦਾ ਹੈ, ਇੱਕ ਮੱਧ ਕਾਲ ਹੈ, ਇੱਕ ਆਧੁਨਿਕ ਕਾਲ ਹੈ। ਮੱਧ ਕਾਲ ਦੀ ਜਿਹੜੀ ਸ਼ੁਰੂਆਤ ਆ ਉਹ 9ਵੀਂ ਸਦੀ ਤੋਂ ਕਰਦੇ ਆ, ਜਿਹੜਾ 1849 ਤੱਕ ਆਉਂਦਾ। ਹੁਣ ਤੁਸੀਂ ਦੇਖੋ ਕਿ 9ਵੀਂ ਸਦੀ ਤੋਂ ਮੱਧ ਕਾਲ ਕਿਉਂ ਸ਼ੁਰੂ ਹੁੰਦਾ ਤੇ 1849 ਤੱਕ ਹੀ ਕਿਉਂ ਖਤਮ ਹੋ ਜਾਂਦਾ। ਦੋਸਤੋ ਕਿਰਪਾਲ ਸਿੰਘ ਕਸੇਲ ਕਹਿੰਦੇ ਆ ਕਿ ਜਦੋਂ ਨਾਥ ਜੋਗੀ ਸਾਡੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਜਦੋਂ ਉਸ ਆਪਣਾ ਸਾਹਿਤ ਰਚਨਾ ਸ਼ੁਰੂ ਕਰਦੇ ਆ ਤਾਂ ਉਦੋਂ ਜਿਹੜਾ ਕਾਲ ਸ਼ੁਰੂ ਹੁੰਦਾ ਉਹਨੂੰ ਅਸੀਂ ਸਾਹਿਤ ਦੇ ਇਤਿਹਾਸ ਦੇ ਵਿੱਚ ਮੱਧ ਕਾਲ ਮੰਨਾਂਗੇ। ਪਰ ਇਹ 1849 ਤੇ ਕਿਉਂ ਖਤਮ ਹੁੰਦਾ? ਕਿਉਂਕਿ 1849 ਉਹ ਸਮੇਂ ਜਦੋਂ ਜਿਹੜਾ ਪੰਜਾਬ ਹੈ, ਭਾਰਤ ਦੇ ਵਿੱਚ ਤਾਂ ਪਹਿਲਾਂ ਅੰਗਰੇਜ਼ ਆ ਚੁੱਕੇ ਆ, ਪਰ ਜਿਹੜਾ ਪੰਜਾਬ ਆ ਉਹਦੇ ਵਿੱਚ 1849 ਦੇ ਵਿੱਚ 26 ਮਾਰਚ 1849 ਦੇ ਵਿੱਚ ਪੰਜਾਬ ਦੇ ਵਿੱਚ ਉਹ ਐਲਾਨ ਕਰ ਦਿੰਦੇ ਕਿ ਅੱਜ ਤੋਂ ਜਿਹੜਾ ਅੰਗਰੇਜ਼ ਸਰਕਾਰ ਦਾ ਪੰਜਾਬ ਦੇ ਵਿੱਚ ਕਬਜ਼ਾ ਹੈ।
ਤੇ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਲਾ ਲੈਂਦੇ ਆ ਤੇ ਸਾਰਾ ਰਾਜ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਆ। ਤਾਂ ਉੱਥੋਂ ਬਾਅਦ ਜਿਹੜੀ ਹੈ ਨਵੀਂ ਕਿਸਮ ਦੀ ਜ਼ਿੰਦਗੀ ਸ਼ੁਰੂ ਹੁੰਦੀ ਆ, ਨਵੀਂ ਕਿਸਮ ਦੀ ਲਾਈਫ ਸ਼ੁਰੂ ਹੁੰਦੀ ਆ, ਨਵੇਂ ਸੰਦ ਨਵੀਆਂ ਚੀਜ਼ਾਂ ਆਉਂਦੀਆਂ। ਇਸ ਕਰਕੇ ਉਸ ਤੋਂ ਬਾਅਦ ਦੇ ਕਾਲ ਨੂੰ ਅਸੀਂ ਕਹਿ ਦਿੰਦੇ ਹਾਂ ਆਧੁਨਿਕ ਕਾਲ। ਜਿਹੜਾ ਆਧੁਨਿਕ ਕਾਲ ਹੈਗਾ 1849 ਤੋਂ ਸ਼ੁਰੂ ਹੁੰਦਾ ਤੇ ਹੁਣ ਤੱਕ ਦਾ ਜਿਹੜਾ ਕਾਲ ਹੈਗਾ ਸਾਰੇ ਨੂੰ ਅਸੀਂ ਆਧੁਨਿਕ ਕਾਲ ਕਹਿੰਦੇ ਹਾਂ। ਤੇ ਜਦੋਂ ਮੱਧ ਕਾਲ ਨੂੰ ਮੰਨਿਆ ਜਾਂਦਾ ਤਾਂ ਇੱਕ ਪੂਰਵ ਮੁਗਲ ਕਾਲ ਹੈ ਜਿਹੜਾ ਮੁਗਲਾਂ ਤੋਂ ਪਹਿਲਾਂ ਦਾ ਕਾਲ ਹੈ, ਫਿਰ ਇੱਕ ਮੁਗਲ ਕਾਲ ਹੈ, ਫਿਰ ਇੱਕ ਪਿਛਲਾ ਮੁਗਲ ਕਾਲ ਹੈ ਤੇ ਫਿਰ ਸਿੱਖ ਰਾਜ ਕਾਲ ਹੈ। ਸਿੱਖ ਰਾਜ ਕਾਲ ਦਾ ਮਤਲਬ ਕਿ ਜਦੋਂ ਸਿੱਖ ਮਿਸਲਾਂ ਦਾ ਕਾਲ ਹੈ, ਮਹਾਰਾਜਾ ਰਣਜੀਤ ਸਿੰਘ ਦਾ ਕਾਲ ਹੈ, ਠੀਕ ਹੈ। ਫਿਰ ਆਧੁਨਿਕ ਕਾਲ ਦੇ ਵਿੱਚ ਜਿਹੜਾ ਪੂਰੇ ਦੇ ਪੂਰਾ ਸਾਡਾ ਜਿਹੜਾ ਨਾਵਲ ਨਾਟਕ ਕਹਾਣੀ, ਠੀਕ ਹੈ, ਆਧੁਨਿਕ ਪੰਜਾਬੀ ਵਾਰਤਕ ਇਕਾਂਗੀ, ਇਹ ਸਾਰੀਆਂ ਹੀ ਵਿਧਾਵਾਂ ਜਿਹੜੀਆਂ ਕਵਿਤਾ ਖੁੱਲੀ ਕਵਿਤਾ ਨਜ਼ਮ ਗਜ਼ਲ ਰਬਾਈ ਸਾਰੀਆਂ ਆਧੁਨਿਕ ਕਾਲ ਦੀਆਂ ਵਿਧਾਵਾਂ ਨੇ। ਪਰ ਮੱਧ ਕਾਲ ਦੇ ਵਿੱਚ ਸਾਡੇ ਕੋਲੇ ਸਿਰਫ ਕਹਿ ਲਈਏ ਕਿੱਸੇ ਨੇ, ਵਾਰਾਂ ਨੇ, ਕਾਫੀਆਂ ਨੇ, ਠੀਕ ਹੈ, ਬਾਣੀ ਦੇ ਵਿੱਚ ਸਾਡੇ ਕੋਲ ਸ਼ਬਦ ਨੇ, ਸਲੋਕ ਨੇ, ਬਾਰਾਂਵਾਂ ਦਿਨ ਰਾਣ, ਠੀਕ ਹੈ, 52 ਅੱਖਰੀਆਂ, ਅਲੱਗ ਅਲੱਗ ਜਿਹੜੇ ਸਾਹਿਤ ਦੇ ਰੂਪ ਨੇ। ਇਹ ਸਾਹਿਤ ਦੇ ਰੂਪ ਕੀ ਨੇ, ਕਿੱਥੋਂ ਆਏ, ਕਿਵੇਂ ਆਏ, ਅਸੀਂ ਇਹਦੇ ਬਾਰੇ ਵੀ ਲਾਜ਼ਮੀ ਤੌਰ ਤੇ ਗੱਲ ਕਰਾਂਗੇ। ਮੈਂ ਮੋਟੇ ਤੌਰ ਤੇ ਜਿਹੜੀ ਤੁਹਾਨੂੰ ਗੱਲ ਸਮਝਾਉਣੀ ਚਾਹੁੰਦਾ ਸੀ ਕਿ ਪੂਰੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਦੋ ਹੀ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਇੱਕ ਮੱਧ ਕਾਲ ਦਾ ਸਾਹਿਤ ਆ ਜਿਹੜਾ 9ਵੀਂ ਸਦੀ ਤੋਂ ਲੈ ਕੇ 1849 ਤੱਕ ਦਾ ਸਮਾਂ, ਜਿਹਦੇ ਵਿੱਚ ਗੁਰਮਤਿ, ਕਿੱਸਾ, ਸੂਫੀ, ਵਾਰ ਕਾਵ ਤੇ ਮੱਧਕਾਲੀ ਵਾਰਤਕ ਆਉਂਦੀ ਹੈ। 1849 ਤੋਂ ਲੈ ਕੇ ਹੁਣ ਤੱਕ ਦਾ ਸਮਾਂ ਜਿਹੜਾ ਹੈਗਾ, ਭਾਵੇਂ ਕਿ 2023 ਚੱਲਦਾ ਪਿਆ, ਹੁਣ ਤੱਕ ਦਾ ਜਿਹੜਾ ਸਮਾਂ ਹੈ ਸਾਰੇ ਦਾ ਸਾਰਾ ਆਧੁਨਿਕ ਕਾਲ ਸਾਹਿਤ ਹੈ, ਜਿਹਦੇ ਵਿੱਚ ਕਵਿਤਾ, ਖੁੱਲੀ ਕਵਿਤਾ, ਨਜ਼ਮ, ਗਜ਼ਲ, ਰਬਾਈ, ਗੀਤ ਇਹ ਆਉਂਦੀਆਂ। ਉਸ ਤੋਂ ਬਾਅਦ ਨਾਵਲ ਲਿਖੇ ਜਾਂਦੇ ਆ, ਉਸ ਤੋਂ ਬਾਅਦ ਨਾਟਕ ਲਿਖੇ ਜਾਂਦੇ ਆ, ਇਕਾਂਗੀਆਂ ਲਿਖੀਆਂ ਜਾਂਦੀਆਂ, ਕਹਾਣੀਆਂ ਲਿਖੀਆਂ ਜਾਂਦੀਆਂ, ਸਫ਼ਰਨਾਮੇ, ਜੀਵਨੀਆਂ, ਸਵੈ ਜੀਵਨੀਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਧੁਨਿਕ ਕਾਲ ਦੇ ਵਿੱਚ ਲਿਖੀਆਂ ਜਾਂਦੀਆਂ, ਠੀਕ ਆ। ਫਿਰ ਅਗਲਾ ਸਵਾਲ ਪੈਦਾ ਹੁੰਦਾ ਜਿਹਦੇ ਬਾਰੇ ਮੈਂ ਥੋੜਾ ਬਰੀਫ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਕਿ ਅਸੀਂ ਵੰਡ ਤਾਂ ਕਰ ਲੈਂਦੇ ਹਾਂ ਕਿ ਜੀ ਇਹ ਮੱਧ ਕਾਲ ਆ, ਇਹ ਆਧੁਨਿਕ ਕਾਲ ਆ, ਜਿਹੜੀ ਵੰਡ ਹੈ ਕਿਵੇਂ ਕੀਤੀ ਜਾਂਦੀ ਆ, ਜਾਂ ਮੱਧ ਕਾਲ ਤੇ ਆਧੁਨਿਕ ਕਾਲ ਦੇ ਵਿੱਚ ਮੋਟੇ ਤੌਰ ਤੇ ਫਰਕ ਕੀ ਆ, ਠੀਕ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਮੋਟਾ ਫਰਕ ਹੈ ਜਿਹਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਮੱਧ ਕਾਲ ਦੇ ਵਿੱਚ ਆਹ ਚੀਜ਼ਾਂ ਹੈਗੀਆਂ, ਆਧੁਨਿਕ ਕਾਲ ਦੇ ਵਿੱਚ ਆਹ ਚੀਜ਼ਾਂ। ਜਦੋਂ ਅਸੀਂ ਪੂਰੇ ਮੱਧ ਕਾਲ ਦੀ ਗੱਲ ਕਰਦੇ ਹਾਂ ਵਿਦਿਆਰਥੀਓ, ਸਾਡਾ ਮੱਧ ਕਾਲ ਦਾ ਸਾਹਿਤ ਆ ਨਾ, ਉਹ ਸਾਰੇ ਦਾ ਸਾਰਾ ਰੱਬ ਦੀ ਗੱਲ ਕਰਦਾ, ਪਰਮਾਤਮਾ ਦੀ ਗੱਲ ਕਰਦਾ। ਭਾਵੇਂ ਤੁਸੀਂ ਸੂਫੀ ਕਾਵਿ ਲੈ ਲਓ, ਭਾਵੇਂ ਤੁਸੀਂ ਗੁਰਮਤਿ ਕਾਵਿ ਲੈ ਲਓ, ਭਾਵੇਂ ਤੁਸੀਂ ਵਾਰਾਂ ਲੈ ਲਓ, ਈਵਨ ਕਿ ਬਹੁਤ ਸਾਰੇ ਕਿੱਸੇ ਵੀ ਨੇ, ਠੀਕ ਹੈ, ਜਿਹੜੇ ਇੱਥੋਂ ਲੌਕਿਕ ਪਾਤਰਾਂ ਦਾ ਦੀ ਸਹਾਇਤਾ ਲੈ ਕੇ ਪਰਮਾਤਮਾ ਦੀ ਗੱਲ ਕਰਦੇ। ਮਤਲਬ ਕਿ ਮੱਧ ਕਾਲ ਦੇ ਸਾਹਿਤ ਦੇ ਵਿੱਚ ਪਰਮਾਤਮਾ ਦੀ ਭਗਤੀ ਕਿਵੇਂ ਕੀਤੀ ਜਾਵੇ, ਪੂਰੇ ਮੱਧ ਕਾਲ ਦਾ ਸਾਹਿਤ ਜਾਂ ਸਾਡੀ ਗੁਰਬਾਣੀ ਮੰਨਦੀ ਹੈ ਕਿ ਜਿਹੜਾ ਬੰਦਾ ਨਾ ਪੈਦਾ ਹੋਇਆ ਉਹ ਪਰਮਾਤਮਾ ਤੋਂ ਵਿਛੜ ਕੇ ਪੈਦਾ ਹੋਇਆ। ਇੱਕ ਹੁੰਦੀ ਆ ਆਤਮਾ, ਇੱਕ ਹੁੰਦਾ ਪਰਮਾਤਮਾ। ਆਤਮਾ ਸਾਡੀ ਪਰਮਾਤਮਾ ਤੋਂ ਵਿਛੜ ਕੇ ਇਸ ਧਰਤੀ ਤੇ ਆਈ ਹੈ ਤੇ ਆਤਮਾ ਦਾ ਉਦੇਸ਼ ਹੈ ਕਿ ਉਹਨੇ ਦੁਬਾਰਾ ਪਰਮਾਤਮਾ ਦੇ ਵਿੱਚ ਹੀ ਜਾ ਕੇ ਮਿਲਣਾ, ਉਹਨਾਂ ਤੱਤਾਂ ਦੇ ਵਿੱਚ ਹੀ ਵਲੀਨ ਹੋਣਾ। ਪੂਰੀ ਗੁਰਬਾਣੀ ਦਾ ਦਰਸ਼ਨ ਇਹ ਹੈ ਤੇ ਜਦੋਂ ਇਸ ਆਧਾਰ ਤੇ ਅਸੀਂ ਵੇਖਦੇ ਹਾਂ ਤਾਂ ਪੂਰੀ ਬਾਣੀ, ਪੂਰਾ ਸੂਫੀ ਕਾਵਿ ਕਹਿੰਦਾ ਕਿ ਜਦ ਤੁਸੀਂ ਉਸ ਪਰਮਾਤਮਾ ਕੋਲੇ ਪਹੁੰਚਣਾ ਤਾਂ ਜੇ ਉੱਥੇ ਤੁਸੀਂ ਤਾਂ ਹੀ ਪਹੁੰਚ ਸਕੋਗੇ ਜੇ ਤੁਸੀਂ ਚੰਗੇ ਕਰਮ ਕਰੋਗੇ, ਨਾਮ ਜਪੋਗੇ, ਉਸ ਪਰਮਾਤਮਾ ਦੀ ਆਰਾਧਨਾ ਕਰੋਗੇ, ਉਸਤਤ ਕਰੋਗੇ। ਇਸ ਕਰਕੇ ਪੂਰੇ ਦਾ ਪੂਰਾ ਸਾਹਿਤ ਚੰਗੇ ਕਰਮਾਂ ਤੇ ਫੋਕਸ ਕਰਦਾ ਕਿ ਚੰਗੇ ਕੰਮ ਕਰਨੇ ਚਾਹੀਦੇ ਨੇ, ਨੇਕ ਦਿਲ ਬੰਦਾ ਹੋਣਾ ਚਾਹੀਦਾ। ਫਰੀਦ ਜੀ ਕਹਿੰਦੇ ਆ ਕਿ ਜੀਵਨ ਨਾਸ਼ਮਾਨ ਹੈ, ਕਿਸੇ ਦੇ ਔਗਣ ਨਹੀਂ ਕੱਢਣੇ ਚਾਹੀਦੇ, ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਨਖਰੇ ਨਹੀਂ ਕਰਨੇ ਚਾਹੀਦੇ ਜ਼ਿੰਦਗੀ ਤੇ। ਗੁਰਮਤਿ ਕਾਵਿ ਕਹਿੰਦਾ ਕਿ ਤੁਸੀਂ ਕਿਸੇ ਦਾ ਮਾੜਾ ਨਾ ਸੋਚੋ, ਗੁਰਮੁਖ ਬਣੋ, ਸਾਧ ਬਣੋ, ਸੰਤ ਬਣੋ, ਠੀਕ ਹੈ, ਗਿਆਨੀ, ਬ੍ਰਹਮ ਗਿਆਨੀ ਦੀ ਆਰਾਧਨਾ ਕਰੋ। ਪਰਮਾਤਮਾ ਤੱਕ ਤੁਹਾਨੂੰ ਸਿਰਫ ਤੁਹਾਡਾ ਗੁਰੂ ਲੈ ਕੇ ਜਾ ਸਕਦਾ, ਗੁਰੂ ਦੀ ਪੂਜਾ ਕਰੋ। ਇਸ ਕਰਕੇ ਪੂਰੇ ਦਾ ਪੂਰਾ ਸਾਹਿਤ ਆ ਜਿਹੜਾ ਉਹ ਰੱਬ ਕੇਂਦਰਤ ਆ, ਰੱਬ ਦੇ ਉੱਪਰ ਹੀ ਫੋਕਸ ਕਰਦਾ ਕਿ ਰੱਬ ਦੀ ਪ੍ਰਾਪਤੀ ਕਿਵੇਂ ਕੀਤੀ ਜਾਵੇ। ਪਰ ਜਦੋਂ ਅਸੀਂ ਆਧੁਨਿਕ ਕਾਲ ਦੇ ਵਿੱਚ ਆਉਂਦੇ ਹਾਂ ਨਾ, ਤਾਂ ਆਧੁਨਿਕ ਕਾਲ ਦੇ ਸਭ ਤੋਂ ਵੱਡੀ ਸ਼ਿਫਟ ਕੀ ਹੁੰਦੀ ਕਿ ਜਦੋਂ ਅੰਗਰੇਜ਼ ਆ ਜਾਂਦੇ ਆ ਨਾ, ਸਾਡੀ ਜੀਵਨ ਸ਼ੈਲੀ ਬਿਲਕੁਲ ਬਦਲ ਜਾਂਦੀ ਹੈ। ਜੀਵਨ ਸ਼ੈਲੀ ਬਦਲਣ ਦੇ ਨਾਲ ਸਾਡੀਆਂ ਰਹਿਣ ਸਹਿਣ, ਖਾਣ ਪੀਣ ਸਾਰਾ ਬਦਲ ਜਾਂਦਾ। ਇਸ ਕਰਕੇ ਆਧੁਨਿਕ ਕਾਲ ਦੇ ਸਾਹਿਤ ਵਿੱਚ ਸਾਡਾ ਜਿਹੜਾ ਬੰਦਾ ਨਾ, ਹਿਊਮਨ, ਉਹ ਕਿਵੇਂ ਸੋਚਦਾ,
ਸਾਡੇ ਅੰਦਰ ਕਿਹੜੇ ਕਿਹੜੇ ਵਲਵਲੇ ਪੈਦਾ ਹੁੰਦੇ ਨੇ ਸਾਰੀ ਸਾਰੀ ਗੱਲ ਉਹ ਬੰਦੇ ਬਾਰੇ ਹੋਣ ਲੱਗ ਪੈਂਦੀ ਤਾਂ ਮੱਧ ਕਾਲ ਦੇ ਸਾਹਿਤ ਵਿੱਚ ਰੱਬ ਬਾਰੇ ਗੱਲ ਕੀਤੀ ਜਾਂਦੀ ਆ ਤੇ ਆਧੁਨਿਕ ਕਾਲ ਦੇ ਸਾਹਿਤ ਵਿੱਚ ਜਿਹੜੀ ਉਹ ਬੰਦੇ ਬਾਰੇ ਵਿਅਕਤੀ ਬਾਰੇ ਸਾਡੇ ਮਨ ਦੇ ਵਿੱਚ ਕੀ ਚੱਲਦਾ ਇਹਨਾਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਆਧੁਨਿਕ ਕਾਲ ਦੇ ਸਾਹਿਤ ਵਿੱਚ ਕੀਤੀਆਂ ਜਾਂਦੀਆਂ ਇਹਨਾਂ ਦੇ ਰੂਪ ਵੱਖਰੇ ਵੱਖਰੇ ਆ ਤਾਂ ਇਹ ਮੋਟੇ ਜਿਹੇ ਫਰਕ ਸੀਗੇ ਕਿ ਮੱਧ ਕਾਲ ਕੀ ਹੈ ਆਧੁਨਿਕ ਕਾਲ ਕੀ ਹੈ ਤੇ ਪੂਰੇ ਸਾਹਿਤ ਦੇ ਇਤਿਹਾਸ ਨੂੰ ਕਿਵੇਂ ਕਿਵੇਂ ਕਾਲਾਂ ਦੇ ਵਿੱਚ ਵੰਡਿਆ ਜਾਂਦਾ ਤੇ ਫਿਰ ਮੈਂ ਤੁਹਾਡੇ ਨਾਲ ਉਸ ਤੋਂ ਬਾਅਦ ਗੱਲ ਕਰਨੀ ਚਾਹੁੰਦਾ ਕਿ ਜਦੋਂ ਅਸੀਂ ਗੱਲ ਕਰਦੇ ਹਾਂਗੇ ਗੁਰਮਤਿ ਕਾਵਿ ਕਿਉਂਕਿ ਸਾਡੀ ਸ਼੍ਰੋਮਣੀ ਕਾਵਿ ਧਾਰਾ ਹੈਗੀ ਹੈ ਗੁਰਮਤਿ ਕਾਵਿ ਤਾਂ ਗੁਰਮਤਿ ਕਾਵਿ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਾਡੇ ਕੋਲ ਇੱਕ ਟੈਕਸਟ ਹੈਗੀ ਹੈ ਜਿਹਦਾ ਅਸੀਂ ਅਧਿਐਨ ਕਰਦੇ ਹਾਂ ਉਹ ਹੈ ਗੁਰੂ ਗ੍ਰੰਥ ਸਾਹਿਬ ਜਿਹਨੂੰ ਅਸੀਂ ਸਾਰੇ ਨਤਮਸਤਕ ਕਰਦੇ ਹਾਂ ਠੀਕ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਅਸੀਂ ਸਟੱਡੀ ਕਰਦੇ ਹਾਂ ਜਾਂ ਅਸੀਂ ਵੇਖਦੇ ਹਾਂ ਤਾਂ ਜੇ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਵੇਖੀਏ ਤਾਂ ਬਹੁਤ ਸਾਰੇ ਸਵਾਲ ਐਵੇਂ ਦੇ ਬਣਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਿਹਨੇ ਕੀਤੀ ਲਿਖਾਰੀ ਕੌਣ ਸੀ ਸੰਪਾਦਨ ਕੌਣ ਸੀ ਤਾਂ ਪਹਿਲਾਂ ਮੈਂ ਤੁਹਾਨੂੰ ਕਲੀਅਰ ਕਰਦਾ ਕਿ ਜਦੋਂ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਬਾਰੇ ਸਵਾਲ ਆਵੇ ਤਾਂ ਉਹ ਸਵਾਲ ਦੋ ਕਿਸਮ ਨਾਲ ਪੁੱਛਿਆ ਜਾਂਦਾ ਹੈ ਇੱਕ ਸਵਾਲ ਪੁੱਛਿਆ ਜਾਂਦਾ ਕਿ ਆਦਿ ਗ੍ਰੰਥ ਕੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਫਰਕ ਹੈ ਵਿਦਿਆਰਥੀਓ ਜਦੋਂ ਵੀ ਕਿਤੇ ਆਦਿ ਗ੍ਰੰਥ ਦਾ ਨਾਮ ਆਊਗਾ ਤਾਂ ਆਦਿ ਗ੍ਰੰਥ ਦਾ ਜਿਹੜਾ ਸੰਬੰਧ ਹੈ ਉਹ ਹੈਗਾ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਪੰਜਵੇਂ ਗੁਰੂ ਨੇ ਕਰਤਾਰਪੁਰ ਵਿਖੇ ਬੈਠ ਕੇ ਪਹਿਲੇ ਪੰਜ ਗੁਰੂਆਂ ਦੀ ਬਾਣੀ ਨੂੰ ਭਗਤਾਂ ਦੀ ਬਾਣੀ ਨੂੰ ਭੱਟਾਂ ਦੀ ਬਾਣੀ ਨੂੰ ਇਕੱਠੇ ਕਰਕੇ ਇੱਕ ਤਰਤੀਬ ਦੇ ਵਿੱਚ ਲਾ ਕੇ ਰਾਗਾਂ ਦੇ ਅਨੁਸਾਰ ਤਰਤੀਬ ਬੰਨ ਕੇ ਤੇ ਉਹ ਸਾਰੀ ਦੀ ਸਾਰੀ ਬਾਣੀ ਉਚਾਰ ਕੇ ਭਾਈ ਗੁਰਦਾਸ ਤੋਂ ਇੱਕ ਗ੍ਰੰਥ ਦੇ ਵਿੱਚ ਲਿਖਵਾਈ ਉਸ ਉਹ ਜਿਹੜੀ ਬੀੜ ਤਿਆਰ ਕੀਤੀ ਗਈ ਉਹਨੂੰ ਬੋਲਦੇ ਸੀਗੇ ਆਦਿ ਗ੍ਰੰਥ ਤਾਂ ਆਦਿ ਗ੍ਰੰਥ ਦੇ ਸੰਪਾਦਕ ਜਿਹੜੇ ਹੈਗੇ ਨੇ ਉਹ ਹੈਗੇ ਨੇ ਗੁਰੂ ਅਰਜਨ ਦੇਵ ਜੀ ਤੇ ਆਦਿ ਗ੍ਰੰਥ ਦੇ ਜਿਹੜੇ ਲਿਖਾਰੀ ਨੇ ਉਹ ਹੈਗੇ ਨੇ ਭਾਈ ਗੁਰਦਾਸ ਜੀ ਤੇ ਅਗਲੀ ਗੱਲ ਆਦਿ ਗ੍ਰੰਥ ਦੇ ਵਿੱਚ ਪਹਿਲੇ ਪੰਜ ਗੁਰੂਆਂ ਦੀ ਬਾਣੀ ਹੀ ਦਰਜ ਹੈ ਤੇ ਆਦਿ ਗ੍ਰੰਥ ਦੀ ਜਿਹੜੀ ਬੀੜ ਹੈ ਉਹਦਾ ਜਿਹੜਾ ਪਹਿਲਾ ਪ੍ਰਕਾਸ਼ ਹੈ ਉਹ 1604 ਈਸਵੀ ਦੇ ਵਿੱਚ ਹੋਇਆ ਸੀ ਤੇ ਜਦੋਂ ਪਹਿਲੇ ਜਿਹੜੇ ਨੇ ਗ੍ਰੰਥੀ ਨੇ ਉਹ ਬਾਬਾ ਬੁੱਢਾ ਸਿੰਘ ਜੀ ਬਣਾਏ ਗਏ ਸੀ ਫਿਰ ਕੀ ਹੋਇਆ ਕਿ ਕਾਫੀ ਦੇਰ ਬਾਅਦ ਜਦੋਂ ਦਸਵੇਂ ਗੁਰੂ ਜੀ ਦਾ ਸਮਾਂ ਸੀ ਤਾਂ ਦਸਵੇਂ ਗੁਰੂ ਜੀ ਨੇ ਉਸੇ ਗ੍ਰੰਥ ਦੇ ਵਿੱਚ ਆਪਣੇ ਪਿਤਾ ਜਾਣੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਸੀ ਉਹਨਾਂ ਦੇ ਸ਼ਬਦ ਸੀ ਉਹਨਾਂ ਦੇ ਸਲੋਕ ਸੀ ਉਹਨਾਂ ਨੇ ਆਦਿ ਗ੍ਰੰਥ ਦੀ ਬੀੜ ਦੇ ਵਿੱਚ ਭਾਈ ਮਣੀ ਸਿੰਘ ਤੋਂ ਦਰਜ ਕਰਵਾਏ ਤਾਂ ਉਦੋਂ ਤੱਕ ਉਸ ਗ੍ਰੰਥ ਦਾ ਨਾਮ ਆਦਿ ਗ੍ਰੰਥ ਹੀ ਸੀ ਗੁਰੂ ਗ੍ਰੰਥ ਸਾਹਿਬ ਬਣਨ ਤੋਂ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਤੇ ਸਲੋਕ ਦਰਜ ਕਰਵਾ ਦਿੱਤੇ ਆਦਿ ਗ੍ਰੰਥ ਦੇ ਵਿੱਚ ਭਾਈ ਮਣੀ ਸਿੰਘ ਤੋਂ ਤਾਂ ਉਹਨਾਂ ਨੇ ਸਿੱਖ ਸੰਗਤ ਨੂੰ ਇਹ ਹੁਕਮ ਦਿੱਤਾ ਕਿ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਹੀ ਤੁਹਾਡੇ ਗੁਰੂ ਹੋਣਗੇ ਉਹਨਾਂ ਨੇ ਕਿਹਾ ਕਿ ਗੁਰੂ ਮਾਨਿਓ ਗ੍ਰੰਥ ਤਾਂ ਉਹਨਾਂ ਨੇ ਉਸ ਆਦਿ ਗ੍ਰੰਥ ਦਾ ਨਾਮਕਰਨ ਕਰਤਾ ਗੁਰੂ ਗ੍ਰੰਥ ਸਾਹਿਬ ਜਾਂ ਅਸੀਂ ਸਤਿਕਾਰ ਦੇ ਨਾਲ ਕਹਿੰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਦੋ ਬੀੜਾਂ ਦੀ ਗੱਲ ਅਸੀਂ ਕਰਦੇ ਹਾਂ ਜਦੋਂ ਅਸੀਂ ਸਵਾਲ ਦੇਖਦੇ ਹਾਂ ਕਿ ਇੱਕ ਆਦਿ ਗ੍ਰੰਥ ਦੀ ਬੀੜ ਹੈ ਜਿਹਨੂੰ ਗੁਰੂ ਅਰਜਨ ਦੇਵ ਨੇ ਸੰਪਾਦਿਤ ਕੀਤਾ ਤੇ ਜਿਹਦੇ ਭਾਈ ਗੁਰਦਾਸ ਨੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਾਂ ਉਹ ਬੀੜ ਜਿਹਨੂੰ ਗੁਰੂ ਗ੍ਰੰਥ ਸਾਹਿਬ ਦਾ ਨਾਮ ਦਿੱਤਾ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੂਜੇ ਸੰਪਾਦਕ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਦੂਜੇ ਜਿਹੜੇ ਲਿਖਾਰੀ ਉਹ ਭਾਈ ਮਣੀ ਸਿੰਘ ਨੇ ਤੇ ਜਦੋਂ ਅਸੀਂ ਟੋਟਲ ਗੱਲ ਕਰ ਲੈਂਦੇ ਹਾਂ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪਾਦਕ ਜਾਂ ਪਹਿਲੇ ਸੰਪਾਦਕ ਗੁਰੂ ਅਰਜਨ ਦੇਵ ਜੀ ਨੇ ਤੇ ਪਹਿਲੇ ਲਿਖਾਰੀ ਜਿਹੜੇ ਉਹ ਭਾਈ ਗੁਰਦਾਸ ਜੀ ਨੇ ਦੂਜੇ ਸੰਪਾਦਕ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਦੂਜੇ ਸੰਪਾਦਕ ਦੂਜੇ ਲਿਖਾਰੀ ਭਾਈ ਮਣੀ ਸਿੰਘ ਜੀ ਨੇ ਤਾਂ ਇਹ ਸਮੇਂ ਦੀ ਗੱਲ ਹੈ ਫਿਰ ਅਗਲੀ ਗੱਲ ਆਉਂਦੀ ਹੈ ਕਿ ਪੂਰੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਟੈਂਡਰਡ ਇੱਕ ਬੀੜ ਤਿਆਰ ਕੀਤੀ ਗਈ ਉਹਦੇ 'ਚ ਪੰਨੇ ਕਿੱਦਣ ਜਿੱਦਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਦਰਜ ਬਾਣੀ ਹੈ ਉਹਦੇ 'ਚ ਉਹ 1430 ਪੰਨਿਆਂ ਦੀ ਵੱਡਕਾਰੀ ਰਚਨਾ ਹੈ 1430 ਪੰਨੇ ਇਹਦੇ ਵਿੱਚ ਕਿਹਨਾਂ ਕਿਹਨਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ 6 ਗੁਰੂ ਸਾਹਿਬਾਨ ਤੋਂ ਇਲਾਵਾ 15 ਭਗਤਾਂ ਦੀ 6 ਗੁਰੂ ਸਾਹਿਬਾਨ ਪਹਿਲੇ ਪੰਜ ਗੁਰੂ ਤੇ ਉਸ ਤੋਂ ਬਾਅਦ 9ਵੇਂ ਗੁਰੂ 6 ਗੁਰੂ ਸਾਹਿਬਾਨ
15 ਭਗਤਾਂ ਦੀ ਬਾਣੀ ਦਰਜ ਹੈ, 11 ਭੱਟਾਂ ਦੀ ਬਾਣੀ ਦਰਜ ਹੈ ਤੇ 4 ਗੁਰੂ ਘਰ ਦੇ ਸਿੱਖਾਂ ਦੀ ਰਚੀ ਹੋਈ ਬਾਣੀ ਦਰਜ ਹੈ। ਤਾਂ ਇਹ ਪੂਰਾ ਜਿਹੜਾ ਗੁਰਮਤਿ ਕਾਵਿ ਦਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਰਚਨਾ ਹੈਗੀ ਦਾ ਸਮਾਂ ਹੈਗਾ ਲੇਖਕਾਂ ਦਾ ਉਹ ਹੈਗਾ 12ਵੀਂ ਸਦੀ ਤੋਂ ਲੈ ਕੇ 17ਵੀਂ ਸਦੀ ਤੱਕ। ਤਾਂ ਇਹਨਾਂ ਸਾਰੇ ਦੇ ਸਾਰੇ ਜਿਹੜੇ ਗੁਰੂ ਨੇ, ਭਗਤ ਨੇ, ਭੱਟ ਨੇ, ਗੁਰਸਿੱਖ ਨੇ, ਇਹਨਾਂ ਨੂੰ ਮਿਲਾ ਕੇ ਇੱਕ ਗੱਲ ਬਣਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ 36 ਬਾਣੀਕਾਰਾਂ ਦੀ ਬਾਣੀ ਦਰਜ ਹੈ। 36 ਬਾਣੀਕਾਰਾਂ ਦੀ ਬਾਣੀ ਦਰਜ ਹੈ। ਤੇ ਅਗਲਾ ਸਵਾਲ ਇਹ ਬਣਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਕੁੱਲ 31 ਰਾਗਾਂ ਦੇ ਵਿੱਚ ਦਰਜ ਹੈ, ਜਿਹਦੇ ਵਿੱਚੋਂ ਰਾਗਾਂ ਦੀ ਵੰਡ ਜਿਹੜੀ ਹੈਗੀ ਹੈ ਜਦੋਂ ਅਸੀਂ ਕਰਦੇ ਹਾਂ ਤਾਂ ਅਸੀਂ ਗੁਰੂਆਂ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਉਹਨਾਂ ਦੇ ਹਵਾਲੇ ਨਾਲ ਦੇਖਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ 19 ਰਾਗਾਂ ਦੇ ਵਿੱਚ ਆ, 976 ਸ਼ਬਦ ਨੇ। ਗੁਰੂ ਅੰਗਦ ਦੇਵ ਜੀ ਦੀ ਜਿਹੜੀ ਬਾਣੀ ਹੈ ਨਾ ਉਹ 9 ਰਾਗਾਂ ਦੇ ਵਿੱਚ, 63 ਸ਼ਲੋਕ ਨੇ। ਗੁਰੂ ਅਮਰਦਾਸ ਜੀ ਦੀ ਬਾਣੀ 17 ਰਾਗਾਂ 'ਚ, ਰਾਮਦਾਸ ਜੀ ਦੀ ਬਾਣੀ 29 ਰਾਗਾਂ 'ਚ, ਅਰਜਨ ਦੇਵ ਜੀ ਦੀ ਬਾਣੀ 30 ਰਾਗਾਂ ਦੇ ਵਿੱਚ ਆ। ਤਾਂ ਇਹ ਸਾਰੀ ਦੀ ਸਾਰੀ ਬਾਣੀ ਜਿਹੜੀ ਹੈਗੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈਗੀ ਹੈ। ਤੇ ਉਸ ਤੋਂ ਬਾਅਦ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਬਾਣੀ ਹੈ ਉਹ ਹੈਗੀ ਗੁਰੂ ਤੇਗ ਬਹਾਦਰ ਜੀ ਦੀ 15 ਰਾਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ 59 ਉਹਨਾਂ ਦੇ ਸ਼ਲੋਕ ਤੇ 59 ਸ਼ਬਦ ਨੇ। ਇਹਦੇ ਵਿੱਚ ਤੁਸੀਂ ਵੇਖੋ ਕਿ ਜਿਹੜਾ ਇੱਕ ਲਿਖਿਆ ਹੋਇਆ ਇੱਥੇ ਭਾਈ ਗੁਰਦਾਸ ਜੀ, ਜਿਨ੍ਹਾਂ ਦੀਆਂ 40 ਵਾਰਾਂ ਲਿਖੀਆਂ ਨੇ, ਅਸੀਂ ਅੱਗੇ ਜਾ ਕੇ ਡਿਸਕਸ ਕਰਾਂਗੇ ਕਿ ਕੀ 40 ਵਾਰਾਂ ਨੇ ਜਾਂ 39 ਨੇ। ਇਹ ਸਾਰੀ ਦੀ ਸਾਰੀ ਹੈ ਬਾਣੀ ਗੁਰਮਤਿ ਕਾਵਿ ਧਾਰਾ ਦੀ, ਪਰ ਇਹ ਬਾਣੀ ਜਿਹੜੀ ਹੈਗੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਦਰਜ ਹੈਗੀ, ਠੀਕ ਹੈ, ਕਿਉਂਕਿ ਇਹਨਾਂ ਨੇ ਆਪਣੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨ ਤੋਂ ਮਨਾ ਕਰਤਾ ਸੀ। ਪਰ ਭਾਈ ਗੁਰਦਾਸ ਜੀ ਦੀ ਬਾਣੀ ਹੈ ਜਿਹੜੀ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਜਿੰਨੇ ਵੀ ਸਿਧਾਂਤ ਨੇ ਉਹਨਾਂ ਦੀ ਹੀ ਵਿਆਖਿਆ ਕੀਤੀ ਗਈ ਹੈ। ਇਸ ਕਰਕੇ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਵਿਦਿਆਰਥੀਓ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਵੀ ਆਖਿਆ ਜਾਂਦਾ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਸਾਡੇ ਕੋਲ ਅੱਗੇ ਨਾਮ ਲਿਖਿਆ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਹੈਗੀ, ਪਰ ਇਹ ਗੁਰਮਤਿ ਕਾਵਿ ਧਾਰਾ ਦੇ ਕਵੀ ਨੇ, ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ। ਇਹਨਾਂ ਦੀ ਬਾਣੀ ਜਿੰਨੀ ਵੀ ਲਿਖੀ ਹੋਈ ਤੁਸੀਂ ਦੇਖ ਰਹੇ ਹੋ, ਜਾਪ ਸਾਹਿਬ, ਅਕਾਲ ਉਸਤਤ, ਚਿੱਤਰ ਨਾਟਕ, ਚੰਡੀ ਚਰਿੱਤਰ, ਗਿਆਨ ਪ੍ਰਬੋਧ, ਠੀਕ ਹੈ, ਇਹ ਸਾਰੀ ਦੀ ਸਾਰੀ ਜਿਹੜੀ ਬਾਣੀ ਹੈ ਨਾ, ਇਹ ਸਾਰੀ ਸਾਰੀ ਬਾਣੀ, ਚੰਡੀ ਦੀ ਵਾਰ, ਗੀਤਾ ਗੋਬਿੰਦ ਸਵਈਏ, ਠੀਕ ਹੈ, ਪ੍ਰੇਮ ਸਮਾਰਗ, ਚਰਿੱਤਰੋ ਪਖਿਆਣ, ਇਹ ਸਾਰੀ ਦੀ ਸਾਰੀ ਬਾਣੀ ਜਿਹੜੀ ਹੈਗੀ ਆ ਉਹ ਦਸਮ ਗ੍ਰੰਥ ਦੇ ਵਿੱਚ ਸ਼ਾਮਿਲ ਹੈ। ਤਾਂ ਦਸਮ ਗ੍ਰੰਥ ਦੇ ਵਿੱਚ ਹੋਰ ਕੀ ਕੁਝ ਸ਼ਾਮਿਲ ਹੈ, ਜਿਹੜੀ ਚੰਡੀ ਦੀ ਵਾਰ ਹੈ ਉਹ ਉਹਦੇ 'ਚ ਕਿੰਨੀਆਂ ਪੌੜੀਆਂ ਨੇ, ਕਿੰਨੇ ਛੰਦ ਨੇ, ਇਹ ਸਾਰਾ ਅਸੀਂ ਸਮੇਂ-ਸਮੇਂ ਤੇ ਜਾ ਕੇ ਅਗਲੀਆਂ ਕਲਾਸਾਂ ਦੇ ਵਿੱਚ ਕਰਾਂਗੇ। ਇਸ ਤੋਂ ਬਾਅਦ ਮੈਂ ਮੋਟੀ ਜਿਹੀ ਜਾਣਕਾਰੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਬਾਰੇ ਦੇਣਾ ਚਾਹੁੰਦਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਸੀਂ ਕਿੱਦਾਂ ਕਿੱਦਾਂ ਚੀਜ਼ਾਂ ਪੜ੍ਹਾਂਗੇ। ਹਾਂ, ਇੱਕ ਗੱਲ ਮੈਂ ਹੋਰ ਦੱਸ ਦਿਆਂ ਕਿ ਬਹੁਤੇ ਵਿਦਿਆਰਥੀਆਂ ਨੂੰ ਸਵਾਲ ਹੁੰਦਾ ਕਿ ਜੋ ਅਸੀਂ ਸਕਰੀਨ ਤੇ ਪੜ੍ਹ ਰਹੇ ਹਾਂ, ਦੇਖ ਰਹੇ ਹਾਂ, ਕਿ ਇਹ PDF ਸਾਨੂੰ ਮਿਲਣਗੇ ਜਾਂ ਨਹੀਂ ਮਿਲਣਗੇ, ਜਾਂ ਇਹ ਸਾਨੂੰ ਮਟੀਰੀਅਲ ਕਿੱਦਾਂ ਮਿਲੂਗਾ। ਤਾਂ ਤੁਸੀਂ ਕਿਸੇ ਵੀ ਕਿਸਮ ਦੀ ਫਿਕਰ ਨਹੀਂ ਕਰਨੀ, ਤੁਹਾਡਾ ਪੇਪਰ ਪਾਸ ਕਰਾਉਣਾ ਮੇਰੀ ਜ਼ਿੰਮੇਦਾਰੀ ਹੈ, ਤੁਸੀਂ ਮਿਹਨਤ ਕਰਨ ਵਾਲੇ ਬਣੋ, ਤੁਹਾਨੂੰ ਕਿਸੇ ਵੀ ਕਿਸਮ ਦੀ ਘਾਟ ਨਹੀਂ ਰਹੂਗੀ, ਤੁਹਾਨੂੰ ਹਰ PDF ਹਰ ਕਿਤਾਬ ਸਭ ਤੁਹਾਡੇ ਕੋਲ ਪਹੁੰਚਦੀ ਹੋਊਗੀ। ਬੇਫਿਕਰ ਰਹੋ, ਤੁਸੀਂ ਪੜ੍ਹਨ ਵਾਲੇ ਬਣੋ, ਕਮਰ ਕਸੇ ਕੱਸ ਲਓ, ਬਸ ਬੈਚ ਲੈ ਲਓ, ਠੀਕ ਹੈ, ਅਨਰੋਲ ਕਰੋ ਆਪਣੇ ਆਪ ਨੂੰ ਤੇ ਛੇਤੀ ਤੋਂ ਛੇਤੀ ਕਲਾਸ 'ਚ ਆ ਜਾਓ ਤਾਂ ਕਿ ਜਿਹੜੀ ਹੁਣ ਕਲਾਸ ਸ਼ੁਰੂ ਹੋਣ ਜਾ ਰਹੀ ਹੈ ਰੈਗੂਲਰ, ਉਹਦੇ 'ਚ ਤੁਸੀਂ ਜੁਆਇਨ ਹੋ ਕੇ ਰੈਗੂਲਰ ਜਿਹੜਾ ਆਪਣਾ ਅੱਜ ਤੋਂ ਹੀ ਪੜ੍ਹਾਈ ਸ਼ੁਰੂ ਕਰ ਦਿਓ। ਗੁਰੂ ਨਾਨਕ ਦੇਵ ਜੀ ਬਾਰੇ ਅਸੀਂ ਪੜ੍ਹਾਂਗੇ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੁੰਦਾ ਹੈ, 1469 ਦੇ ਵਿੱਚ ਹੁੰਦਾ, 1539 ਦੇ ਵਿੱਚ ਜੋਤੀ ਜੋਤ ਸਮਾਉਂਦੇ ਆ। ਫਿਰ ਇਹਨਾਂ ਦੇ ਜਨਮ ਬਾਰੇ ਮਸਲਾ ਹੈ ਕਿ ਜਿਹੜੀ ਆਪਾਂ ਪਹਿਲੀ ਕਲਾਸ ਦੇ ਵਿੱਚ ਵੀ ਗੱਲ ਕਰੀ ਸੀ ਕਿ ਕੱਤੇ 'ਚ ਜਨਮ ਹੁੰਦਾ ਜਾਂ ਵਿਸਾਖ ਦੇ ਵਿੱਚ ਜਨਮ ਹੁੰਦਾ। ਚਲੋ ਇਹ ਆਪਾਂ ਕਿਉਂਕਿ ਕਾਫੀ ਸਮਾਂ ਲੈਣਾ ਇਸ ਗੱਲ ਨੇ, ਮੈਂ ਫਿਰ ਤੁਹਾਡੇ ਨਾਲ ਡਿਸਕਸ ਕਰੂੰਗਾ। ਅਸੀਂ ਇਹਨਾਂ ਦੇ ਜੀਵਨ ਬਾਰੇ ਪੜ੍ਹਾਂਗੇ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ, ਪਿਤਾ ਦਾ ਨਾਮ ਕੀ ਹੈ, ਮਾਤਾ ਦਾ ਨਾਮ ਕੀ ਹੈ, ਠੀਕ ਹੈ, ਕਿਹੜੀਆਂ ਕਿਹੜੀਆਂ ਉਹਨਾਂ ਦੇ ਜੀਵਨ ਦੀਆਂ ਪ੍ਰਮੁੱਖ ਘਟਨਾਵਾਂ ਨੇ। ਅਤੇ ਉਸ ਤੋਂ ਬਾਅਦ ਫਿਰ ਜਿਹੜਾ ਸਾਡਾ ਸਬਜੈਕਟ ਹੈਗਾ, ਸਾਡੇ ਸਿਲੇਬਸ ਦਾ ਇੱਕ ਪ੍ਰਮੁੱਖ ਹਿੱਸਾ, ਉਹ ਹੈਗਾ ਕਿ ਗੁਰੂ ਨਾਨਕ ਦੇਵ ਜੀ ਦੀ ਕਿਹੜੀ ਕਿਹੜੀ ਬਾਣੀ ਜਿਹੜੀ ਉਹ ਮਹੱਤਵਪੂਰਨ। ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਮਹਾਨ ਜਿਹੜੀ ਰਚਨਾ ਮੰਨੀ ਜਾਂਦੀ ਹੈ, ਸਭ ਤੋਂ ਜਿਹੜੀ ਕਹਿ ਲਈਏ ਜਿਸ ਦਾ ਪਾਠ ਹਰ ਸਿੱਖ ਨੂੰ ਕਰਨ ਦਾ ਆਦੇਸ਼ ਹੈ, ਜਪਜੀ ਸਾਹਿਬ।
जपजी साहब बाणी इस करके भी प्रमुख है क्योंकि सारे दे सारे गुरु ग्रंथ साहब दी जिहड़ा सिद्धांत है उसकी सिद्धांतकारी उस दर्शन की व्याख्या जपजी साहब दे विच यह मन्या जांदा कि मूल मंत्र दे विच निचोड़ है उसकी व्याख्या जपजी साहब दे विच है ते जपजी साहब की व्याख्या पूरे गुरु ग्रंथ साहब दे विच जपजी साहब गुरु ग्रंथ साहब की राग रहित बाणी है जपजी साहब दीआं 38 पौड़ियां ने दो श्लोक ने एक शुरू दे विच है अखीर दे विच है किहड़े किहड़े श्लोक ने उन्हां बारे भी जिक्र करांगे उस तो बाद गुरु नानक देव जी की अगली बाणी हैगी है प्रचलित आसा दी वार वह दूसरी महान किरत है जिहड़ी राग आसा दे विच है फिर इन्हां दी वार हैगी सिद्ध बाणी हैगी सिद्ध गोष्ट ठीक है जिहड़ी नाथ जोगियां दे नाल अचल बटाले दे विच इन्हां दी गोष्ट हुंदी है ना उस गोष्ट बारे है जिहदे विच अपने जिहड़ा कह लई जिंदगी दे बारे परमात्मा दे बारे रहस दे बारे जिहड़ी इह अपनी राय जिहड़ी हैगी आ उह उहनां सामने प्रगटाउंदे आ नाथ जोगियां सामने फिर बारहवां जिहनूं असीं बारहवां तुखारी भी कहिंदे आ गुरु नानक देव जी दा ठीक है ते बारहवां माह जिहड़ा हैगा विद्यार्थी उह गुरु अर्जन देव जी दा बारहवां जिहड़ा गुरु नानक देव जी ने बारहवां लिखिया उह बारहवां तुखारी है जिहड़ा अस्सू महीने तो शुरू हुंदा तुखारी का मतलब कि राग तुखारी है बारहवां तुखारी का मतलब कि जिहड़ा गुरु नानक देव जी ने बारहवां लिखिया तुखारी राग दे विच है पर बारहवां एक होर भी बारहवां है जिहड़ा गुरु ग्रंथ साहिब दर्ज है वह गुरु अर्जन देव जी द्वारा लिखिया बारहवां बारहवां माज जिसका जिहड़ा पाठ हैगा वह हर संगरांद ते जिहड़ा वह गुरद्वारे विच कीता जांदा फिर इस तरह जदों असी गल करते हैं कि किन्ने रागों के बाणी हैगी है गुरु नानक देव जी की 19 रागों के बाणी है ठीक है तो बाबर बाणी है वह भी बाणी जी हैगी है कह दी है कि गुरु नानक देव जी की बाणी आ 17 तुसीं वेखियां ने हुण इदां दीआं 17 तुहाडे पेपर दे विच पुछियां जाणियां ने कि राजे सी मुकदम कुत्ते जाए जगैन बैठे सुते किहदीआं रचना ने किहदीआं तुकां ने किहदे बारे कहीआं गईआं ने ठीक है कलकाती राजे कसाई धर्म पंख कर उड़ रहा गुरु नानक देव जी ने लैना ने ठीक है राजें ते कमेंट करते हैं कि उन्होंने धर्म नहीं रहा ठीक है काल आ गया लोगों को लुटते ने जेड़े ने राजे ने वह कुत्तियां वर्ग ने ठीक है मतलब कि जेड़े भी लोग आम लोगों का खून चूसते सी उन्होंने गुरु नानक देव जी ने बड़े ही तकड़े व्यंग किए इसे तरह जित जमे रजान सो को मंदा आखिए ठीक है होर बहुत सारिया बाणिया बहुत सारे श्लोक ठीक है मिठत नीवी नानका गुण चंग्याईया तत् निवे सो गौरा होए ये वो 17 जिहड़ियां तुहाडे पेपरां च आउणियां हक पराय नानका उस सूअर उस गाए ठीक है जिन सिर सोहण पट्टिया मांग पए संधूर जिन्नी नाम ते आया गए मसतक काल ये सारी ने सारिया जिहड़ियां 17 हैगियां तुहाडे पेपर दे विच काम आउण वालियां ने तां असीं जिहड़ा सीकुएंस वाइज शुरू करांगे पंजाबी साहित्य इतिहास दे विच रूप किहड़े किहड़े ने ठीक है गुरमुख कविता दे विच किहड़े किहड़े हुंदे ने सूफी कविता दे विच किहड़े किहड़े रूप हुंदे सी हरफी की हुंदी है बावन अखरी की हुंदी है ठीक है इस तरह पट्टी बाणी की हुंदी है गुरु ग्रंथ साहिब दे विच किहड़ी किहड़ी बाणियां दर्ज ने गुरु नानक देव जी ने किहड़ियां बाणियां दर्ज ने जिद्दां इत्थे लिखिया होया जप जी सिद्ध गोष्ट राग आसा ठीक है फिर पट्टी 12 किहड़ियां किहड़ियां ने माझ आसा मलार राग दे विच 12वां तुखारी जी दी आपां गल करके हटे हां सोले पहरे बनजारे अलौणियां बावन वारियां सारियां सारियां बाणियां बारे आपां गल्लां बातां करांगे तां आपां विधिवत तरीके दे नाल जिहड़ी उह कल तों क्लास शुरू करन जा रहे हां ठीक है मैं फिर दुबारा जिहड़ा विद्यार्थियों नूं दस दिआं क्लास दे खीर ते अज दी क्लास दे विच आपां इन्नियां की गल्लां करनियां सी हुण जिहड़ा अगलिया गल्बातों ने गलों बातों का मतलब कि हम आप विधिवत तरीके सिलेबस शुरू कर जा रहे हैं ताकि जल्दी तो जल्दी ठीक तरीके चंगे तरीके जो सिलेबस मुकम्मल हो जाए तो दूसरा जो 50% हिस्सा वो भी तैयारी का समा मिल जाए दोस्तों भर्ती आई है मुड़ के कदों आनी है इस गल का कोई पता नहीं है तुहाडे कोल गोल्डन मौका इस मौके को समझो समा अपने कोल बहुता नहीं है ये गल भुल जाओ कि अजे समा हैगा
जल्दी ही भर्ती हो जानी है, जल्दी ही पेपर हो जाना। कुल मिला के अपने को एक महीने तो ज्यादा समा नहीं है, एक महीना सवा महीना, ठीक है, बाकी तरीक आई तो पता लगूगा। तो असी इंस्टेंटली ये बैच शुरू कर जा रहे हैं। जिहड़ी भी दोस्त मित्र तुसी जिन्हें भी संगी साथी टी जी टी पंजाबी का जो एच टेट क्लीयर कर ही बैठे ने, पंजाब तो ने, हरियाणे तो ने, ज किसी होर राज तो ने, तो उन्होंने जल्दी तो जल्दी सुनेहा ला दो कि अचीवर अकैडमी पानीपत वालों टी जी टी पंजाबी का जो बैच शुरू हो रहा है। टी जी टी पंजाबी बैच में मैं ही पढ़ाऊँगा, रोज़ आप लाइव क्लास लवेंगे, क्लास जी शायद आप कहीं 2 घंटे की भी ले लीए, थोड़े टेस्ट भी लिया करांगे, तुहानू जिहड़ा ओह रिकॉर्डड वीडियो भी मिलेगी, ठीक है। तो जे बाई चांस किसी दिन लाइव क्लास नहीं है तो रिकॉर्डड तुहानू लाजमी तौर पर मिलेगी, वीकली टेस्ट लिया करांगे, तुहानू कंटेंट जिहड़ा ओह पीडीएफ रूप मिलेगा। पुराने पेपर जिस तरह आए ने तुहाडे हरियाणे दे विच, जिन्हें भी तुहाडे सवाल आ सकते हैं, जां पंजाब दे किस तरह के पेपर है, जिन्ना भी तमाम चीज़ा है सारी सारिया असीं मंगलवार 26 सितंबर तो विधिवत तरीके दे नाल शुरू करन जा रहे हैं। अखीर ते मैं फिर गुजारिश करदा कि जिहड़े विद्यार्थी इंतजार कर रहे सी अपना इंतजार खत्म करन, बहुत सारे विद्यार्थी ऑलरेडी जिहड़े उह बैच नूं ज्वाइन कर चुके आ, तुसीं भी जल्दी तो जल्दी बैच ज्वाइन करो ते इन्हां जिहड़ियां क्लासां ने उन्हां दा फायदा लो। तुहाडा मैनूं इह वादा चाहीदा कि असीं दब के मेहनत करके पढ़ांगे, निश्चित टाइम कढ के पढ़ांगे, तुहानू मटीरियल देना, तुहानू गाइड करना, तुहानू पढ़ाउणा मेरी जिम्मेदारी है। जे तुसी कहते कि जी मैं मेहनत करूं तैयार हाँ, तो मैं तुहानू कहूँगा कि तुहानू नौकरी लैण तो कोई नहीं रोक सकता, तुहाडे 50 दे विच्चों 50 जां 59 नंबर पक्के आ, इस गल का फिक्र छड़ दिओ। सो दोस्तो फिर मिलते हैं आपां अगली क्लास दे विच, जल्दी तो जल्दी बैच ज्वाइन करो। अचीवर अकैडमी दे प्ले स्टोर ते जाओ, प्ले स्टोर दे विच आके तुसी जिहड़ा ऐप डाउनलोड करो, ऐप डाउनलोड करके उत्थे टी जी टी पंजाबी का जिहड़ा तुसी बैच ओह बाई कर सकते हो, डिस्काउंट चलता पे है, जल्दी तो जल्दी वह बैच तुसी लो, एनरोल हो, ते तां कि तुसी आपां विधिवत तरीके नाल क्लासां शुरू कर सकीए। फिर किसी दिन यूट्यूब ते मिलांगे, हुण आपां अगली वीडियो दे विच जिहड़ा ओह ऐप दे थ्रू तुहाडी क्लासां लगणगीआं, अगली वीडियो से आपां जिहड़ियां इस टी जी टी पंजाबी बारे आ ओह अपना जो बैच चलूगा वो ही करांगे, कदे ना कदे यूट्यूब पर आप जरूर तुहाडे रूबरू होया करांगे। तुहाडा सारिआं दा धन्नवाद, सारिआं नूं सत श्री अकाल, वाहिगुरू जी का खालसा, वाहिगुरू जी की फतेह।